जस टीवी देख रहे हो तुसी, मैं के पी सिंह टू द पॉइंट में तुहाडा सब का स्वागत करता है। रेल गड्डियां नहीं चलदियां सी, राजनीति सिखर ते सी, हुण रेल गड्डियां चल पईआं। हालांकि किसान मजदूर संघर्ष कमेटी है जिहड़ी, उह इस कह रही है कि यात्री गड्डियां हजे नहीं चलन देवांगे। ए इन्हां सारे सवालां दे विचाले प्रधानमंत्री ते गृह मंत्री तों समां मिलिआ नहीं मिलिआ, इह सवाल भी होणा चाहीदा। सवाल यह भी होना चाहिए कि रेल तक समेटी गई राजनीति ने अगे की सोचा, खेती कानूनों की गल है कितने भुलदे तां नहीं पए गए। अभी सारे सवाल पूछा कि इन्होंने सवालों के विचाले यह सवाल भी आएगा कि जिहड़ा ए आई के एस सी सी के कन्वीनर है वी एम सिंह, उन्होंने जो बयान दिता है उस तो बाद एक किसान अंदोलन कितने खड़ा है। बहुत सारे सवाल होणगे, इन्होंने सवालों के विचाले यह सवाल भी होगा कितने किसान संघर्ष को तार पीड़ो करने की कोशिश तो नहीं की जा रही। रेल सेवा बहाल, बाकी किहड़े ने सवाल। वड्डा सवाल इस डिबेट के जो असं पुछांगे वो ये पुछांगे कि देश में चढ़े संघर्षी रंग में भंग पाउण की चाल चली जा रही है। इस सवाल पर बहस करांगे, पैनल साडे नाल मौजूद हैगा, उन्हां तुहाडा तारुफ करा रहे हैं। हरनेक सिंह जी बीके यू डकौंदा दे ने, उन्हां दे नुमाइंदे आ अशोक भारती भारतीय जनता पार्टी के बुला रहे हैं, हरदीप सिंह किंगरा कांग्रेस के बुला रहे हैं, प्रसमजीत सिंह पोलिटिकल एनालिस्ट ने, सारे मेहमानों का बहुत स्वागत करते हैं सर। सत श्री अकाल जी। सब तो पहला सवाल, सत श्री अकाल जी, सब तो पहला सवाल हरनेक सिंह जी तुहानूं करना चाहूँगा। हरनेक सिंह जी, जिहड़े तुहाडे कन्वीनर है सर ए आई के एस सी सी दे वी एम सिंह सर, उन्होंने की भंबल भूसा पाता? समझते हाँ कि उन्होंने यह बयान बिल्कुल गलत है, गैर वाजिब है, गैर जिम्मेवार है, कोई उन्होंने मतलब किसी तरह का कोई आधार नहीं है, बिल्कुल गलत गैर वाजिब बयान है उन्होंने। असी तो रिकॉर्ड वह जरा नखेधी की उन्होंने बयान की, असी इतों तक कह लगे भी कोई गुरेज नहीं करा कि उन्होंने किसान संघर्ष की पिठ दे शुरा मारन वाला है। याद होगा हरनेक सिंह जी, याद होगा हरनेक सिंह जी, बिल्कुल वाजिब नहीं है हरनेक सिंह जी, याद होगा मैं बहुत पहला यह सवाल खड़ा किया, इसे मंच तो यह सवाल खड़ा होया कि पांच मैंबर है कन्वीनर सने उन्होंने सीधी ते असिधी तौर पर राजनीति नाल कितनी सांझ हैगी, असीं सवाल खड़ा किया सीगा। उदों असीं इह सवाल भी खड़ा किया सी कि किसान जथेबंदियां गलत हत्थां विच चाबियां तो नहीं सौंप पाईआं। सर तुहानूं आई लगदा पिआ कि गलत हत्थ विच चाबी सौंपती तुसीं? नहीं नहीं, वेखो जी जदों छानणा वजदा है ना ते तय नहीं करदा कि उह किहनूं रखेगा ते किहनूं छड्डेगा, उह जिहड़े दाणे ने ना उहनां दा उहनां दे हालात की ने हालात तय करते नहीं, उन्होंने साइज तय करता है कि वह किन कि उत्थे टिकया रहेगा तो कि निकल जाएगा। वी एम सिंह के नाल ऐसा कुछ नहीं गा कि कुछ चाबियां गलत हत्थां चलिया गई। ये मैं उदन मैं भी ये गल की सी कि साढ़े किसान आगुआ की नीयत तो नीति इन्नी साफ सुचजी, साड़ी पोलिटिकल समझ, साड़ी समाजिक समझ इन्नी रख दिए कि इस घोल नूं किते लैणो नहीं लैण दिंदे। ते जे बी एम सिंह वर्गा कोई साडा भरा बयान दिंदा है या तो लैण ते आ जाएगा ते नहीं ते फिर वो छानने तरह जदों हिलेगा निकल के बाहर चला जाएगा। हरनेक सिंह जी, हरनेक सिंह जी, हरनेक सिंह जी, वह बाहर चले, वह बाहर चले जाएंगे या तुसी बाहर कढ़ोगे या 26-27 तो बाद फैसला होगा, उस तो पहला वी एम सिंह के बारे कोई फैसला करना नहीं चाहते तुसी? तुहानू भी लगता कि कितने किसान अंदोलन? हाँ जी बोलो बोलो। बाहर कढ़ने का अजे सवाल ही नहीं है, अजे तो उन्होंने मतलब वो वापस सफाई देती ना कि मेरे मेरा कह तो पावे सी या वो सी। देखो एक गल साफ है कि आने वाला समा है जड़ा यह तय करेगा कि कौन इस संघर्ष के नाल रहेगा, कौन विच रहेगा, कौन बाहर रहेगा वेखण वाला, कौन इहदियां लत्तां खिंचण वाला रहेगा। तीन धिर रहणगियां, एक लोग वह रहणगे जिहड़े संघर्ष लड़नगे, एक लोग वह रहणगे जिहड़े खड़ के वेखण वाले होणगे, एक लोग वह रहणगे जिहड़े इहदियां संघर्ष दियां लत्तां खिंचणगे। तिने रहनगियां सदा तो सी ते सदा रहनगियां, यह आने वाला समा तय करेगा। ठीक ठीक है, धिर नाल कौन खड़दा है? हरनेक सिंह जी, खड़ के वेखण वाले ते तत्त्व कोले आने वाला समा तय करेगा। हरनेक सिंह जी, तुहानू केड़ी सियासी पार्टी की चाल लगती है वी एम सिंह दे पिछे, जां वी एम सिंह खुद एक सियासतदान होने के नाते पिछले
ਵਰਿਆਂ ਦੇ ਵਿੱਚ ਜਿਹੜੀ ਉਹਨਾਂ ਸਿਆਸਤ ਕੀਤੀ ਹੈ ਉਹਨਾਂ ਪਾਰਟੀਆਂ ਦੇ ਨਾਲ ਰਿਸ਼ਤਾ ਹੋਣ ਦੇ ਨਾਤੇ ਤੁਹਾਨੂੰ ਇਹ ਰਾਜਨੀਤੀ ਲੱਗਦੀ ਪਈ ਹੈ ਕੀ ਲੱਗਦਾ ਪਿਆ ਤੁਹਾਨੂੰ ਹਰੇਕ ਸਿੰਘ ਜੀ ਥੋੜਾ ਜਿਹਾ ਕਲੀਅਰ ਤਾਂ ਕਰੋ ਨਾ ਸਰ ਆਪਾਂ ਡਿਬੇਟ ਖੋਲੀਏ ਇੱਕ ਬਿਆਨ ਨਾਲ ਇਹ ਤੈਅ ਕਰਨਾ ਵੀ ਗੈਰ ਵਾਜਬ ਹੋਵੇਗਾ ਸਿਰਫ ਇੱਕੋ ਬਿਆਨ ਨਾਲ ਇਹ ਤੈਅ ਕਰ ਦੇਣਾ ਕਿ ਇਹਦੇ ਪਿੱਛੇ ਕੋਈ ਕਿਹੜੀ ਪੋਲੀਟੀਕਲ ਪਾਰਟੀ ਹੈ ਜਾਂ ਦਾ ਰਾਜਨੀਤਿਕ ਜੀਵਨ ਇਹੋ ਏ ਨਾਲੇ ਤੈਅ ਕਰ ਦੇਣਾ ਵੀ ਗੈਰ ਵਾਜਬ ਹੋਵੇਗਾ ਅੱਜ ਆਪਾਂ ਇਹ ਤੈਅ ਨਹੀਂ ਕਰ ਸਕਦੇ ਕਿ ਇਹਦੀ ਵਜ੍ਹਾ ਕੀ ਏ ਪਰ ਸਾਰੀਆਂ ਪਾਰਟੀਆਂ ਜਥੇਬੰਦੀਆਂ ਨੇ ਇਹ ਆਪਣਾ ਮਤਲਬ ਜਿਹੜਾ ਮਤ ਇਹ ਸਾਰਿਆਂ ਨੇ ਰੱਖਿਆ ਏ ਕਿ ਇਹ ਉਹਨਾਂ ਦਾ ਗੈਰ ਵਾਜਬ ਗੈਰ ਜ਼ਿੰਮੇਵਾਰਾਨਾ ਬਿਆਨ ਏ ਇਹ ਘੋਲ ਦੀ ਪਿੱਠ ਵਿੱਚ ਛੁਰਾ ਮਾਰਨ ਤੱਕ ਦਾ ਬਿਆਨ ਦਿੱਤਾ ਸਾਰਿਆਂ ਕਿਹਾ ਇਹ ਗੱਲ ਠੀਕ ਹੈ ਸਰ ਸੋ ਆਉਣ ਵਾਲਾ ਸਮਾਂ ਤੈਅ ਕਰੇਗਾ ਚਲੋ ਮੈਂ ਵਾਪਸ ਆਉਂਗਾ ਨਹੀਂ ਕਰ ਸਕਦਾ ਵਾਪਸ ਆਉਂਗਾ ਸਰ ਤੁਹਾਡੇ ਕੋਲ ਪ੍ਰਸਮਜੀਤ ਸਿੰਘ ਸਰ ਵੀਐਮ ਸਿੰਘ ਦੇ ਬਿਆਨ ਤੋਂ ਸ਼ੁਰੂਆਤ ਕਰ ਰਿਹਾ ਸਰ ਤੁਹਾਡੇ ਕੋਲ ਵੀ ਇਹੀ ਸਵਾਲ ਹੈ ਸਰ ਵੀਐਮ ਸਿੰਘ ਦੇ ਬਿਆਨ ਨੂੰ ਸਰ ਕਿਹੜੀ ਤੱਕੜੀ ਚ ਪਾ ਕੇ ਤੋਲੀਏ ਦੇਖੋ ਬਾਈ ਤਰ੍ਹਾਂ ਕਿ ਮੈਂ ਵੀ ਉਸ ਮੀਟਿੰਗ 'ਚ ਗਿਆ ਸੀਗਾ ਅਸੀਂ ਦੇਖਣ ਵਾਲਿਆਂ 'ਚ ਨਹੀਂ ਖੜੇ ਹੋਣਾ ਚਾਹੁੰਦੇ ਅਤੇ ਲੱਤਾਂ ਖਿੱਚਣ ਵਾਲਿਆਂ 'ਚ ਵੀ ਨਹੀਂ ਅਸੀਂ ਤੇ ਨਾਲ ਮੋਢੇ ਨਾਲ ਮੋਢਾ ਕਿਸਾਨਾਂ ਦੇ ਖੜੇ ਹੋ ਕੇ ਅਤੇ ਜਿੱਥੇ ਮਾਰ ਕੁੱਟ ਵੀ ਪਏ ਖਾਣ ਲਈ ਤਿਆਰ ਵਾਲਿਆਂ 'ਚੋਂ ਹੈਗੇ ਆ ਖੁਦ ਕਿਸਾਨ ਆ ਸਾਰੀ ਉਮਰ ਕਿਸਾਨ ਰਹੇ ਹਾਂ ਇਹ ਸਪੈਸ਼ਲੀ ਗਏ ਸੀ ਮੈਨੂੰ ਇੰਝ ਲੱਗਾ ਉੱਦਣ ਵੀ ਮੀਟਿੰਗ 'ਚੋਂ ਕਿ ਪੰਜ ਮੈਂਬਰੀ ਕਮੇਟੀ ਜਦੋਂ ਬਣੀ ਹੈ ਅਤੇ ਸਾਰਾ ਘੋਲ ਤੇ ਪੰਜਾਬ 'ਚ ਚੱਲ ਰਿਹਾ ਜ਼ਿਆਦਾਤਰ ਘੋਲ ਜਿਹੜਾ ਪੰਜਾਬ ਜਿੰਨੀ ਵੱਡਾ ਬਾਬਰੋਲਾ ਉਹ ਪੰਜਾਬ 'ਚ ਆ ਉਨਾ ਹਰਿਆਣੇ 'ਚ ਨਹੀਂ ਨਾ ਦੇਸ਼ ਦੇ ਕਿਸੇ ਬਾਕੀ ਹਿੱਸੇ 'ਚ ਤੇ ਪੰਜ ਮੈਂਬਰੀ ਕਮੇਟੀ 'ਚੋਂ ਸਿਰਫ ਪੰਜਾਬ ਦਾ ਇੱਕ ਅਤੇ ਚਾਰ ਇੱਕ ਹਰਿਆਣੇ ਦਾ ਅਤੇ ਤਿੰਨ ਇੱਧਰੋਂ ਉੱਧਰੋਂ ਸਾਨੂੰ ਉੱਦਣ ਵੀ ਇਹ ਲੱਗਾ ਕਿ ਥੋੜ੍ਹਾ ਇਮਬੈਲੈਂਸ ਜਿਹਾ ਹੋ ਗਿਆ ਕੱਲ੍ਹ ਨੂੰ ਜੇ ਕਿਤੇ ਕਿਸੇ ਨੇ ਬ੍ਰੇਕ ਮਾਰਨੀ ਹੋਵੇ ਜਾਂ ਕੁਛ ਅੱਗੇ ਚਲਾਉਣਾ ਹੋਵੇ ਤਿੰਨ ਤੇ ਬਾਹਰੋਂ ਹੈਗੇ ਔਰ ਆਰਾਮ ਨਾਲ ਇਸ ਗੱਲ ਨੂੰ ਬ੍ਰੇਕ ਮਾਰ ਸਕਦੇ ਆ ਇਹ ਸ਼ੁਕਰ ਕਰੋ ਕਿ ਇਕੱਲੇ ਬੰਦੇ ਨੇ ਕਿਹਾ ਇਸ ਕਰਕੇ ਸਾਨੂੰ ਗਾਂ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਬੰਦੇ ਇੰਨੇ ਮਹੀਨਿਆਂ ਦੇ ਸੜਕਾਂ ਦੇ ਪਏ ਲੜ ਰਹੇ ਆ ਘੁਲ ਰਹੇ ਆ ਲੱਖਾਂ ਕਰੋੜਾਂ ਰੁਪਏ ਚੁਕਾਇਆ ਟਾਈਮ ਐਨਰਜੀ ਹੋਰ ਤਕਲੀਫਾਂ ਉਸੇ ਫਸਲ ਪੱਕੀ ਵੇਚੀ ਵੀ ਆ ਨਵੀਂ ਫਸਲ ਲਾਈ ਵੀ ਆ ਗਾਂ ਅਜੇ ਕੋਈ ਪਤਾ ਨਹੀਂ ਕਰੋਨਾ ਦਾ ਮੰਦ ਆ ਇਹ ਉਹਨਾਂ ਨੂੰ ਆਪਣੀ ਸਾਰੀ ਇਸ ਤਾਕਤ ਨੂੰ ਦੂਜੇ ਦੇ ਹੱਥ ਰਾਮ ਨਾਮ ਫੜਾਉਣਾ ਕੋਈ ਬਹੁਤੀ ਮੈਂ ਇਹ ਕੋਈ ਬੇਵਿਸ਼ਵਾਸ ਹੀ ਨਹੀਂ ਪ੍ਰਗਟ ਕਰ ਰਿਹਾ ਪਰ ਆਪਾਂ ਆਪਣਾ ਜਦੋਂ ਖੁਦ ਏਡੇ ਵੱਡੇ ਆਪ ਆਪਣੇ ਜਿਸ ਤਰ੍ਹਾਂ ਤੁਸੀਂ ਹਰਨੇਕ ਸਿੰਘ ਉਹਨਾਂ ਨੇ ਬੜੀ ਸਿਆਣੀ ਗੱਲ ਕੀਤੀ ਹੈ ਸਾਨੂੰ ਸਮਝ ਹੈਗੀ ਆ ਔਰ ਮੈਂ ਮੰਨਦਾ ਸਾਨੂੰ ਸਮਝ ਹੈਗੀ ਆ ਸਾਡੇ ਬੰਦੇ ਰਾਜਨੀਤਿਕ ਤੌਰ ਤੇ ਇੰਨੇ ਧਰਾਤਲ ਨਾਲ ਜੁੜੇ ਹਰ ਚੀਜ਼ ਨੂੰ ਸਮਝਦੇ ਆ ਫਿਰ ਲੋੜ ਸੀ ਕਿ ਆਪਾਂ ਉੱਥੇ ਇੰਨਾ ਜਾਣੀ 20% ਦੇ ਰਾਜਨੀਤਿਕ ਉੱਥੇ ਛਵੀ ਦੇ ਵਿੱਚ ਹਿੱਸਾ ਬਣ ਕੇ ਤੇ ਆਪਾਂ ਇਸ ਤਰ੍ਹਾਂ ਕੀਤਾ ਮੈਨੂੰ ਲੱਗਦਾ ਗਾਂ ਤੋਂ ਸਿੱਖਣ ਵਾਲੀ ਕੇਪੀ ਸਿੰਘ ਦੀ ਗੱਲ ਇਹੀ ਹੈ ਕਿ ਅਸੀਂ ਆਪਣੇ ਜਿਹੜੀ ਹਿੱਸੇਦਾਰੀ ਹੈ ਇਸ ਮੂਵਮੈਂਟ ਦੇ ਵਿੱਚ ਉਸ ਨੂੰ ਦੂਸਰੇ ਨੂੰ ਨਾ ਫੜਾਈਏ ਠੀਕ ਹੈ ਹਰਜੀਤ ਸਿੰਘ ਕਿੰਗਰਾ ਕੀ ਸਿੱਖਿਆ ਜਾ ਸਕਦਾ ਇਸ ਬਿਆਨ ਤੋਂ ਦੇਖੋ ਕੇਪੀ ਜਿਹੜਾ ਹੈ ਨਾ ਕਿਸੇ ਵੀ ਸੰਘਰਸ਼ ਨੂੰ ਜਾਂ ਐਜੀਟੇਸ਼ਨ ਨੂੰ ਜਿਹੜਾ ਚਲਾਉਣਾ ਹੈ ਨਾ ਉਹ ਲੀਡਰਾਂ ਦੇ ਉੱਤੇ ਨਿਰਭਰ ਕਰਦਾ ਵੱਡੇ ਵੱਡੇ ਹੋਏ ਉਹਨਾਂ ਹੀ ਲੀਡਰਾਂ ਨੇ ਮੁੜ ਕੇ ਵੱਡੀਆਂ ਵੱਡੀਆਂ ਕੁਰਸੀਆਂ ਸਾਂਭੀਆਂ ਵੱਡੀ ਵੱਡੀ ਬਦਨਾਮੀ ਖੱਟੀ ਹੁਣ ਉਹਨਾਂ ਨੂੰ ਕਿਸਾਨ ਥੜੇ ਨਹੀਂ ਚੜ੍ਹਨ ਦਿੰਦੇ ਉਹ ਵੀ ਤਾਂ ਇਸੇ ਇਸ ਤਰ੍ਹਾਂ ਦੀ ਇੱਕ ਐਜੀਟੇਸ਼ਨ 'ਚੋਂ ਪੈਦਾ ਹੋਏ ਸੀ ਉਹ ਐਡੇ ਐਡੇ ਲੀਡਰ ਸੋ ਇਹ ਦੇਖਣ ਵਾਲੀ ਗੱਲ ਹੈ ਬਹੁਤ ਸਾਰੇ ਸੰਘਰਸ਼ਾਂ ਦੇ ਵਿੱਚੋਂ ਵੱਡੇ ਵੱਡੇ ਲੀਡਰ ਪੈਦਾ ਹੁੰਦੇ ਨੇ ਮੁੜ ਕੇ ਉਹ ਖੁਦ ਗਰਜ਼ ਹੋ ਜਾਂਦੇ ਨੇ ਆਪਦੀ ਗਰਜ਼ ਦੀ ਖਾਤਰ ਕਿਸੇ ਪਾਸੇ ਨਾਲ ਲੱਗ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਰਿਕੋਗਨਾਈਜ਼ ਕਰ ਲੈਂਦਾ ਮੈਨੂੰ ਯਾਦ ਹੈ ਪਾਰਟੀ ਦੇ ਇੱਕ ਲੀਡਰ ਹੁੰਦੇ ਸੀਗੇ ਬੜੇ ਜ਼ਬਰਦਸਤ ਫਰੀਦਕੋਟ ਦੇ ਵਿੱਚ ਉਹ ਮੁੜ ਕੇ ਅਕਾਲੀ ਦਲ ਤੋਂ ਦੋ ਗੱਡੀਆਂ ਪਿੱਛੇ ਸਿਕਿਉਰਿਟੀ ਪਿੱਛੇ ਸਰਕਾਰ ਨਾਲ ਲੱਗ ਕੇ ਹੁਣ ਤਾਂ ਵਿਚਾਰੇ ਮੈਨੂੰ ਲੱਗਦਾ ਇਸ ਦੁਨੀਆਂ 'ਚ ਨਹੀਂ ਹੈਗੇ ਆ ਪਰ ਉਹ ਉਹਨਾਂ ਨੇ ਆਪਦਾ ਸਾਰਾ ਕੈਰੀਅਰ ਹੀ ਖਰਾਬ ਕਰ ਲਿਆ ਸੀ ਸੋ ਇਹ ਗੱਲਾਂ ਆਮ ਨੇ ਕਿਉਂਕਿ ਦੇਖੋ ਭਾਰਤ ਦੇ ਵਿੱਚ ਇੱਕ ਸਭ ਤੋਂ ਵੱਡੀ ਗੱਲ ਹੈ ਅੱਜ ਦੀ ਗੱਲ ਨਹੀਂ ਹੈ ਇਹ ਅੰਗਰੇਜ਼ ਕਿਉਂ ਰਾਜ ਕਰਕੇ ਕਿਸੇ ਵੇਲੇ ਵੀ ਅੰਗਰੇਜ਼ ਜਿਹੜੇ ਆ 24-25 ਹਜ਼ਾਰ ਸੀ ਇਸ ਦੇਸ਼ ਦੇ ਵਿੱਚ 24-25 ਹਜ਼ਾਰ ਬੰਦੇ 25-30 ਕਰੋੜ ਦੇ ਕਿਵੇਂ ਰਾਜ ਕਰਕੇ ਕਿਉਂਕਿ ਸਾਡੇ ਬੰਦੇ ਵਿਕਾਊ ਸੀ ਭਾਰਤ ਦੇ ਹੀ ਬੰਦੇ ਵਿਕਾਊ ਸੀ ਜੇ ਭਗਤ ਸਿੰਘ ਸੀ ਤਾਂ ਨਾਲ ਦੀ ਨਾਲ ਵਿਕਾਊ ਵੀ ਬਹੁਤ ਸੀਗੇ ਤੇਜਾ ਸਿੰਘ ਦੀ ਵੀ ਮਿਸਾਲ ਹੈ ਇੱਥੇ ਸੋ ਇਹ ਵਿਕਾਊ ਜਿਹੜੇ ਮਾਲ ਹੁੰਦਾ ਹੈ ਨਾ ਜਿੱਥੇ ਵੀ ਕਿਸੇ ਐਜੀਟੇਸ਼ਨ ਦੇ ਵਿੱਚ ਸੰਘਰਸ਼ ਦੇ ਵਿੱਚ ਵਿਕਣਾ ਹੀ ਹੁੰਦਾ ਸਿਰਫ ਕੀਮਤ ਜਿਹੜੀ ਆ ਉਹਨਾਂ ਨੂੰ ਅਪਰੋਪਰੀਏਟ ਨਹੀਂ ਮਿਲਦੀ ਸਰ ਟਿਕੇ ਰਹਿੰਦੇ ਸਰ ਹਰਨੇਕ ਸਿੰਘ ਕਹਿ ਰਿਹਾ ਇੱਕ ਬਿਆਨ ਤੋਂ ਤੁਸੀਂ ਐਡਾ ਵੱਡਾ ਅੰਦਾਜ਼ਾ ਲਾ ਲਿਆ ਸਰ ਉਹ ਤਾਂ ਕਹਿ ਰਹੇ ਇੱਕ ਬਿਆਨ ਤੋਂ ਐਡਾ ਵੱਡਾ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ ਤੁਸੀਂ ਤੁਹਾਨੂੰ ਵਿਕਾਊ ਕਹਤਾ ਇੱਕ ਬਿਆਨ ਨਹੀਂ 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 ਜਦੋਂ ਲਕੀਰ ਬਣਦੀ ਹੈ ਨਾ ਉਹ ਪਤਲੀ
ਜਦੋਂ ਗੜਾ ਬਣਦਾ ਉਹਦੇ ਤੇ ਜ਼ਰਰਾ ਹੁੰਦਾ ਹੈ, ਜ਼ਰਰਾ ਜਦੋਂ ਥੱਲੇ ਡਿੱਗਦਾ ਤੁਰਿਆ ਆਉਂਦਾ ਸਮਾਂ ਪਾ ਕੇ ਅੱਧਾ ਕਿਲੋ ਦਾ ਗੜਾ ਬਣ ਜਾਂਦਾ। ਸੋ ਇਹ ਤਾਂ ਇਹ ਵੇਖੋ ਇਹ ਐਜੀਟੇਸ਼ਨ ਕਿੱਧਰ ਨੂੰ ਜਾਂਦੀ ਹੈ। ਪੰਜਾਬ ਦੇ ਜਿਹੜੇ ਲੀਡਰ ਆ ਬਹੁਤ ਸੁਲਝੇ ਹੋਏ ਆ, ਇਹਨਾਂ ਨੇ ਇਸ ਐਜੀਟੇਸ਼ਨ ਨੂੰ ਵਾਇਲੈਂਟ ਨਹੀਂ ਹੋਣ ਦਿੱਤਾ। ਚਲੋ ਠੀਕ ਹੈ, ਵਾਇਲੈਂਟ ਕਦੇ ਵੀ ਹੋਣ ਨਾ ਦੇਣ ਭਾਵੇਂ ਇਹਨੂੰ ਬਰਖਾਸਤ ਕਰਨਾ ਪਵੇ। ਠੀਕ ਹੈ ਸਰ, ਮੈਂ ਛੋਟਾ ਬ੍ਰੇਕ ਲੈਣਾ ਕਿੰਗਰ ਸਾਹਿਬ, ਵਾਪਸ ਆਉਂਗਾ ਸਰ। ਬੀਜੇਪੀ ਦਾ ਵੀ ਸਵਾਲ ਲੈਣਾ, ਇੱਕ ਛੋਟਾ ਬ੍ਰੇਕ ਲੂੰਗਾ, ਬ੍ਰੇਕ ਤੋਂ ਵਾਪਸ ਆਉਂਗਾ। ਰੇਲ ਸੇਵਾ ਬਹਾਲ ਹੋ ਗਈ ਹੈ, ਬਾਕੀ ਕਿਹੜੇ ਸਵਾਲ? ਅਸੀਂ ਉਹੀ ਸਾਰੇ ਸਵਾਲ ਪੁੱਛਾਂਗੇ ਜਿਹੜੇ ਬਾਕੀ ਹੈ। 26-27 ਦੀ ਕੀ ਤਿਆਰੀ ਹੈਗੀ ਹੈ, ਕਿੰਨੇ ਕਿੰਨੇ ਨਾਲ ਜਾਣਾ, ਕਿੰਨੇ ਕਿੰਨੇ ਤਿਆਰੀ ਕੀਤੀ ਹੈ, ਅਤੇ ਕਿੰਨੇ ਕਿੰਨੇ ਇਸ ਅੰਦੋਲਨ ਨੂੰ ਤਾਰ ਪੀਡੋ ਕਰਨ ਲਈ ਤਿਆਰੀ ਕੀਤੀ ਹੈ, ਰਣਨੀਤੀ ਸਾਰਿਆਂ ਦੀ ਹੈ। ਬ੍ਰੇਕ ਤੋਂ ਵਾਪਸ ਆ ਕੇ ਪੁੱਛਾਂਗੇ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਦੇਸ਼ ਵਿੱਚ ਚੜ੍ਹੇ ਸੰਘਰਸ਼ੀ ਰੰਗ ਵਿੱਚ ਭੰਗ ਪਾਉਣ ਦੀ ਚਾਲ ਚੱਲੀ ਜਾ ਰਹੀ ਹੈ। ਅਸ਼ੋਕ ਭਾਰਤੀ ਜੀ, ਤੁਹਾਡਾ ਮੈਂ ਕਮੈਂਟ ਜ਼ਰੂਰ ਲਵਾਂਗਾ ਇਸ 'ਤੇ, ਜਿਹੜਾ ਵੀ ਐਮ ਸਿੰਘ ਹੋਰਾਂ ਨੇ ਬਿਆਨ ਦਿੱਤਾ ਸਰ, ਤੁਸੀਂ ਤਾਂ ਵੈਲਕਮ ਕਰੋਗੇ ਉਸ ਬਿਆਨ ਦਾ? ਨਹੀਂ ਕੇਪੀ ਜੀ, ਅਸੀਂ ਤਾਂ ਦੇਖੋ ਸਾਡੀ ਤਾਂ ਇੱਛਾ ਇਹ ਹੈ, ਕਿਉਂਕਿ ਅਸੀਂ ਸ਼ੁਰੂ ਤੋਂ ਇੱਕ ਸਟੈਂਡ ਲਿਆ ਕਿ ਇਹ ਜਿਹੜੇ ਐਕਟ ਬਣੇ ਆ ਜਾਂ ਅਮੈਂਡਮੈਂਟਸ ਹੋਈਆਂ ਇਹ ਕਿਸਾਨਾਂ ਦੇ ਹਿੱਤ ਦੇ ਵਿੱਚ, ਔਰ ਪੂਰਾ ਦੇਸ਼ ਜਿਸ ਤਰ੍ਹਾਂ ਹੁਣ ਪੈਨਲਿਸਟ ਕਹਿ ਰਿਹਾ ਇਕੱਲੇ ਪੰਜਾਬ ਨੂੰ ਛੱਡ ਕੇ ਜਾਂ ਕੁਛ ਇਲਾਕਾ ਹਰਿਆਣੇ ਨੂੰ ਛੱਡ ਕੇ ਇਹ ਸੰਘਰਸ਼ ਦੇ ਵਿੱਚ ਸ਼ਾਮਿਲ ਨਹੀਂ ਹੈਗੇ। ਅਸੀਂ ਕਹਿੰਦੇ ਹਾਂ ਕਿ ਜਿਹੜੀਆਂ ਕਿਸਾਨ ਦੀਆਂ ਜਥੇਬੰਦੀਆਂ ਹੈਗੀਆਂ ਸਾਰੀਆਂ ਇੱਕ ਹੋ ਕੇ ਜੇ ਗੱਲ ਕਰਨ ਔਰ ਇੱਕੋ ਸਟੈਂਡ ਲੈਣ ਤਾਂ ਸਾਨੂੰ ਜ਼ਿਆਦਾ ਵਧੀਆ ਲੱਗਦਾ, ਔਰ ਪੂਰੇ ਪੰਜਾਬ ਦੇ ਔਰ ਦੇਸ਼ ਦੇ ਹਿੱਤ ਦੇ ਵਿੱਚ ਵੀ ਹੈ। ਜਿਸ ਤਰ੍ਹਾਂ ਪਿੱਛੇ ਜੰਡਿਆਲਾ ਗੁਰੂ ਦੇ ਵਿੱਚ ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ ਉਹ ਇਹਨਾਂ ਨਾਲ ਸਹਿਮਤ ਨਹੀਂ ਹੈ। ਅਸ਼ੋਕ ਭਾਰਤੀ ਜੀ, ਕਾਂਟਾ ਤੁਸੀਂ ਐਡੀ ਜਲਦੀ ਕਿਉਂ ਬਦਲ ਲੈਂਦੇ ਸਰ? ਇਹ ਗੱਡੀ ਤਾਂ ਲਈ ਤੇ ਚੜ੍ਹ ਲੈਣ ਦਿਓ ਭਾਰਤੀ, ਮੈਂ ਤੁਹਾਨੂੰ ਸਵਾਲ ਹੋਰ ਕਰ ਰਿਹਾ, ਤੁਸੀਂ ਸਰ ਕਾਂਟਾ ਚੇਂਜ ਕਰਕੇ ਜੰਡਿਆਲਾ ਗੁਰੂ ਪਹੁੰਚ ਜਾਓ। ਨਹੀਂ ਭਾਰਤੀ ਸਾਹਿਬ, ਮੈਂ ਸਵਾਲ ਤੁਹਾਨੂੰ ਇਹ ਕੀਤਾ ਨਹੀਂ ਸਰ। ਭਾਰਤੀ ਸਾਹਿਬ ਇਦਾਂ ਨਾ ਕਰੋ ਪਲੀਜ਼। ਭਾਰਤੀ ਸਾਹਿਬ ਮੇਰਾ ਸਵਾਲ ਹੀ ਹੈ ਨਹੀਂ ਸਰ, ਇਹ ਭਾਰਤੀ ਜੀ ਤੁਹਾਡੀ ਆਵਾਜ਼ ਨਹੀਂ ਪਹੁੰਚੂਗੀ ਸਰ ਮੈਂ ਕਹਿ ਰਿਹਾ ਨਾ ਸਰ, ਨਹੀਂ ਆਵਾਜ਼ ਪਹੁੰਚੂਗੀ ਇੱਦਾਂ। ਸਰ ਮੈਂ ਤੁਹਾਨੂੰ ਸਵਾਲ ਹੋਰ ਕਰ ਰਿਹਾ, ਤੁਸੀਂ ਜਵਾਬ ਸਰ ਹੋਰ ਦੇ ਰਹੇ ਹੋ, ਤੁਸੀਂ ਕਹਿ ਦਿਓ ਨਾ ਸਰ, ਨਹੀਂ ਟਿੱਪਣੀ ਕਰਨੀ ਸਰ ਇਸ ਸਵਾਲ ਤੇ। ਭਾਰਤੀ ਸਾਹਿਬ ਤੁਸੀਂ ਪਹਿਲਾਂ ਕਿਸਾਨਾਂ ਦੀ ਫੋਟੋ ਤੇ ਚਲੇ ਗਏ ਸਰ, ਮੈਂ ਤਾਂ ਸਰ ਸਵਾਲ ਹੀ ਨਹੀਂ ਕੀਤਾ ਕਿਸਾਨਾਂ ਦੀ ਫੋਟੋ ਵਾਲਾ। ਭਾਰਤੀ ਸਾਹਿਬ ਸਰ ਸਵਾਲ ਸੁਣ ਲਓ ਭਾਰਤੀ ਨੂੰ ਮਿਊਟ ਕਰੋ ਦੋ ਮਿੰਟ ਇਹ ਆਪਦੀ ਗੱਡੀ ਚਲਾ ਰਿਹਾ ਭਾਰਤੀ, ਇਹਦਾ ਥੋੜ੍ਹੀ ਚੱਲੂਗਾ, ਇਹਨੂੰ ਦੋ ਮਿੰਟ ਮਿਊਟ ਕਰੋ। ਪ੍ਰਸਮਜੀਤ ਸਿੰਘ ਮੈਂ ਸਵਾਲ ਹੋਰ ਕਰ ਰਿਹਾ ਸਰ, ਜਵਾਬ ਹੋਰ ਆ ਰਿਹਾ। ਪ੍ਰਸਮਜੀਤ ਸਿੰਘ ਕਿ ਸਾਰਿਆਂ ਦੇ ਆਪਦੇ ਟਰੈਕ ਤੈਅ ਕੀਤੇ ਹੋਏ ਆ, ਗੱਡੀ ਇੱਥੇ ਚਲਾਉਣੀ ਹੈ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਏ ਸਵਾਲ ਦਾ ਜਵਾਬ ਹੀ ਨਹੀਂ ਦੇਣਾ, ਨੁਕਸਾਨ ਹੋ ਰਿਹਾ। ਪ੍ਰਸਮਜੀਤ ਸਿੰਘ ਹਾਂਜੀ, ਭਾਰਤੀ ਜੀ ਸਰ ਚੁੱਪ ਕਰ ਗਏ ਜੀ, ਮੈਂ ਸਵਾਲ ਕਰ ਲਾਂ ਸਰ ਤੁਹਾਨੂੰ। ਹਾਂਜੀ ਕਰੋ ਕਰੋ। ਭਾਰਤੀ ਤੁਹਾਡੀ ਕੋਈ ਗੱਲ ਨਹੀਂ ਪਹੁੰਚੀ ਸਰ, ਜਿੰਨੀਆਂ ਵੀ ਤੁਸੀਂ ਕਹੀਆਂ। ਭਾਰਤੀ ਕਿਰਪਾ ਕਰਕੇ ਸਵਾਲ 'ਤੇ ਕੋਨਸਟਰੇਟ ਕਰਿਆ ਕਰੋ, ਉਹਦਾ ਕੋਈ ਫਾਇਦਾ ਨਹੀਂ ਸਰ, ਸਾਡੇ ਦਰਸ਼ਕ ਬੜੇ ਸਿਆਣੇ ਆ ਸਰ, ਸਵਾਲ ਕਿਹੜਾ ਹੁੰਦਾ ਜਵਾਬ ਤੁਸੀਂ ਕਿਹੜਾ ਦਿੰਦੇ ਹੋ, ਦਰਸ਼ਕ ਨੂੰ ਸਰ ਸਮਝ ਆਉਂਦਾ। ਸਵਾਲ ਸਰ ਦਿੱਲੀ ਦਾ ਪੁੱਛਿਆ ਗਿਆ ਭਾਰਤੀ ਜੀ, ਸਵਾਲ ਦਿੱਲੀ ਦਾ ਕੀਤਾ ਗਿਆ, ਤੁਸੀਂ ਜਵਾਬ ਜੰਡਿਆਲੇ ਗੁਰੂ ਦਾ ਦੇ ਰਹੇ ਹੋ ਸਰ। ਇੱਕ ਮਿੰਟ ਭਾਰਤੀ, ਫਿਰ ਤੁਸੀਂ ਨੋਨ ਸਟਾਪ ਸ਼ੁਰੂ ਹੋ ਗਏ ਜੀ, ਕੋਈ ਮਤਲਬ ਹੈਗਾ ਭਾਰਤੀ ਜੀ ਫਿਰ ਤੁਸੀਂ ਨੋਨ ਸਟਾਪ ਸ਼ੁਰੂ ਹੋ ਗਏ ਸਰ, ਗੱਲ ਕੀਤੀ ਜਾ ਸਕੇ। ਭਾਰਤੀ ਜੀ ਨੋਨ ਸਟਾਪ ਕਿਉਂ ਸ਼ੁਰੂ ਹੋਏ ਨੇ ਸਰ, ਸਵਾਲ ਤਾਂ ਸੁਣ ਲਓ ਸਰ। ਸਰ ਆਪਾਂ ਮਾਦਾ ਕਿਉਂ ਨਹੀਂ ਰੱਦ ਪਏ ਸਵਾਲ ਸੁਣਨ ਦਾ ਸਰ, ਤੁਹਾਡੀ ਆਵਾਜ਼ ਨਹੀਂ ਆ ਰਹੀ ਜੀ ਪ੍ਰੋਪਰ ਸਿੰਘ ਸਰ, ਜਦੋਂ ਆਵਾਜ਼ ਆ ਗਈ ਸਰ ਉਦੋਂ ਜਵਾਬ ਦੇ ਦਿਓ ਸਰ, ਨਹੀਂ ਆ ਰਹੀ ਮੈਨੂੰ। ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਕਿਹਾ, ਅਸੀਂ ਅੰਦਾਜ਼ੇ ਨਾਲ ਹੀ ਬਿਆਨ ਜਵਾਬ ਦੇ ਰਹੇ ਹਾਂ ਸਰ। ਜਦੋਂ ਤੁਹਾਡੇ ਕੋਲ ਸਵਾਲ ਪਹੁੰਚ ਗਿਆ ਸਰ, ਉਦੋਂ ਜਵਾਬ ਦੇ ਦਿਓ ਸਰ, ਉਦੋਂ ਜਵਾਬ ਦੇ ਦਿਓ। ਮੇਰੀ ਆਵਾਜ਼ ਪਹੁੰਚ ਰਹੀ ਸਰ? ਮੇਰੀ ਆਵਾਜ਼ ਆ ਰਹੀ ਹੈ ਭਾਰਤੀ ਜੀ, ਆਵਾਜ਼ ਆ ਰਹੀ ਹੈ ਸਰ? ਨਹੀਂ ਕੱਟ ਰਹੀ ਹੈ ਜੀ, ਤੁਹਾਡੀ ਆਵਾਜ਼ ਨਹੀਂ ਆ ਰਹੀ। ਭਾਰਤੀ ਜੀ ਮੇਰੀ ਆਵਾਜ਼ ਆ ਰਹੀ ਹੈ ਸਰ? ਨਹੀਂ ਮੇਰੇ ਖਿਆਲ ਮੈਨੂੰ ਕੀ ਦੂਜਿਆਂ ਨੂੰ ਵੀ ਨਹੀਂ ਆ ਰਹੀ, ਨਹੀਂ ਤੁਹਾਡੀ ਆਵਾਜ਼ ਨਹੀਂ ਆ ਰਹੀ ਤੁਹਾਡੀ। ਅਸ਼ੋਕ ਭਾਰਤੀ ਜੀ ਸਰ, ਹੁਣ ਆਵਾਜ਼ ਪਹੁੰਚਣ ਲੱਗ ਪਈ? ਹੁਣ ਆਈ ਹੈ। ਅੱਛਾ ਚਲੋ ਸਰ, ਮੈਂ ਸਵਾਲ ਕਰ ਰਿਹਾ ਸੀ, ਵੀ ਐਮ ਸਿੰਘ ਨੇ ਜਿਹੜਾ ਬਿਆਨ ਦਿੱਤਾ ਉਹਤੇ ਭਾਰਤੀ ਜਨਤਾ ਪਾਰਟੀ ਕੋਈ ਕਮੈਂਟ ਕਰਨਾ ਚਾਹੁੰਦੀ ਹੈ? ਸਰ ਵੀ ਐਮ ਸਿੰਘ ਤੇ ਜੇ ਕਮੈਂਟ ਕਰਨਾ ਚਾਹੁੰਦੇ ਆ ਸਰ, ਜਵਾਬ ਦਿਓ, ਜੰਡਿਆਲੇ ਗੁਰੂ ਵਾਲਾ ਜਵਾਬ ਨਾ ਦਿਓ ਮੈਨੂੰ। ਨਹੀਂ ਅਸੀਂ ਉਸ ਦੇ ਉੱਤੇ ਕੋਈ ਕਮੈਂਟ ਨਹੀਂ ਕਰਦੇ, ਕਿਉਂਕਿ ਉਹ। ਚਲੋ ਬਹੁਤ ਧੰਨਵਾਦ ਭਾਰਤੀ ਜੀ ਪਲੀਜ਼, ਮੈਂ ਇਹੀ ਟਿੱਪਣੀ ਲੈਣੀ ਸੀ ਤੁਹਾਡੀ। ਪ੍ਰਸਮਜੀਤ ਸਿੰਘ ਸਰ, ਵੀ ਐਮ ਸਿੰਘ ਦੇ ਬਿਆਨ ਦੇਣ ਤੋਂ ਬੀਜੇਪੀ ਕਿਉਂ ਵੱਜਦੀ ਪਈ ਹੈ? ਕਰੋ ਘਰੇ ਰਹਿਣ ਕਿਸਾਨ ਕਰੇ ਰਹਿਣ ਕਰੋਨਾ ਬਹੁਤ ਭੱਜਾ ਫਿਰਦਾ ਇਸ ਕਰਕੇ ਪਤਾ ਨੀ ਕਿਹਨੂੰ ਫੜ ਲੂ ਤੇ ਇਹੀ ਬਿਆਨ ਮਤਲਬ ਉੱਥੇ ਉਹਨਾਂ ਨੇ
ਪੁਲਿਸ ਨੂੰ ਜਿਹੜਾ ਦਫਾ 44 ਜਾਂ ਹੋਰ ਕਰਨਾ 50 ਤੋਂ ਬੰਦੇ ਨਹੀਂ ਉੱਥੇ ਵੱਧ ਇਕੱਠੇ ਹੋ ਸਕਦੇ 200 ਤੱਕ ਸੀਗੇ ਸਾਰਾ ਇਹ ਤੇ ਬਿਲਕੁਲ ਐਨ ਜਾਣੀ ਜਿਸ ਤਰ੍ਹਾਂ ਚੂਲ ਚ ਚੂਲ ਫਿੱਟ ਹੁੰਦੀ ਹੈ ਤੇ ਇਸ ਕਰਕੇ ਇਹਨਾਂ ਨੂੰ ਤੇ ਉਹ ਸੂਟ ਕਰਦਾ ਉਂਝ ਉੱਪਰੋਂ ਤੇ ਇਹੀ ਕਹਿਣਗੇ ਕਿ ਇਹਨਾਂ ਨੇ ਇਕੱਠੇ ਰਹਿਣਾ ਚਾਹੀਦਾ ਇੱਕ ਜਗ੍ਹਾ ਹੋਣੇ ਚਾਹੀਦੇ ਆ ਦੇਖੋ ਉਹਦਾ ਚਿਹਰੇ ਦੇ ਤੌਰ ਤੇ ਇੰਝ ਹੀ ਲੱਗੂਗਾ ਪਰ ਅਸਲੀਅਤ ਇਹੀ ਹੈ ਕਿ ਜੋ ਇਸ ਵੇਲੇ NDA ਜਾਂ ਉੱਥੇ ਦੀ ਕੇਜਰੀਵਾਲ ਸਰਕਾਰ ਜਾਂ ਦਿੱਲੀ ਦੀ ਸਰਕਾਰ ਜਾਂ ਕੇਂਦਰੀ ਸਰਕਾਰ ਜੋ ਚਾਹੁੰਦੀ ਆ ਕਿ ਕਿਸਾਨ ਉਧਰ ਨੂੰ ਮੂੰਹ ਨਾ ਕਰਨ ਦਿੱਲੀ ਵੱਲ ਉਹਨਾਂ ਨੂੰ ਬਿਲਕੁਲ ਇਹ ਬਿਆਨ ਜਿਹੜਾ ਬਹੁਤ ਹੀ ਪਿਆਰਾ ਲੱਗਾ ਆ ਇਸ ਕਰਕੇ ਪਰ ਉਹ ਕਹਿਣਗੇ ਨਹੀਂ ਕਿ ਇਹ ਸਾਨੂੰ ਪਿਆਰਾ ਲੱਗਾ ਕਿਉਂਕਿ ਫਿਰ ਤੇ ਸ਼ਰਿਆਮ ਹੀ ਫਿਰ ਸ਼ਰਿਆਮ ਸਾਰੀ ਗੱਲ ਹੋ ਜੂ ਠੀਕ ਹਰਨੇਕ ਸਿੰਘ ਜੀ ਸਰ ਇਹ ਬਿਆਨ ਤੇ ਟਿੱਪਣੀ ਨਾ ਆਉਣਾ ਸਰ ਮੈਂ ਕੀ ਸਮਝਾ ਹਰਨੇਕ ਸਿੰਘ ਜੀ ਤੁਸੀਂ ਤਾਂ ਕਹਿੰਦੇ ਸਾਨੂੰ ਹਰ ਸਿਆਸੀ ਚਾਲ ਸਰ ਹਰ ਸਿਆਸੀ ਸੋਚ ਦੀ ਸਮਝ ਹੈਗੀ ਆ ਹਰਨੇਕ ਸਿੰਘ ਜੀ ਦੇਖੋ ਜੀ ਇਹ ਭਾਰਤੀ ਜੀ ਦੀ ਪਹਿਲੀ ਤਾਂ ਗੱਲ ਇਹ ਨਾ ਕਿ ਇਹ ਕਾਨੂੰਨ ਜਿਹੜੇ ਨੇ ਇਹ ਕਿਸਾਨਾਂ ਦੇ ਹਿੱਤ 'ਚ ਨੇ ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ UP ਵਾਲੇ ਕਿਸਾਨ ਕੀ ਭਾਰਤ ਦਾ ਹਿੱਸਾ ਹੈਗੇ ਨੇ ਬਿਹਾਰ ਦੇ ਕਿਸਾਨ ਕੀ ਭਾਰਤ ਦਾ ਹਿੱਸਾ ਹੈਗੇ ਨੇ ਮੰਨਦੇ ਹੋ ਉਹਨਾਂ ਨੂੰ ਭਾਰਤ ਦਾ ਹਿੱਸਾ ਜੇ ਮੰਨਦੇ ਹੋ ਤਾਂ ਜਿਹੜੇ ਹੁਣ ਅਸੀਂ ਟਰੱਕ ਫੜੇ ਨੇ ਜਿਹੜੇ UP ਤੇ ਬਿਹਾਰ ਤੋਂ ਆਏ ਉਹਨਾਂ ਟਰੱਕਾਂ ਦੇ ਵਿੱਚ ਜਿਹੜੀ 1509 ਬਾਸਪਤੀ ਏ ਉਹ ਕਿਹੜੇ ਰੇਟ ਖਰੀਦੀ ਗਈ ਏ ਉਹ 1256 ਰੁਪਈਏ 1256 ਰੁਪਈਏ 1509 ਦਾ ਰੇਟ ਜਿਹੜੀ ਕਿਸਾਨ UP ਤੇ ਬਿਹਾਰ ਦੇ ਕਿਸਾਨ ਤੋਂ ਖਰੀਦੀ ਗਈ ਏ ਅਸੀਂ ਆਪਦਾ ਝੋਨਾ 1888 ਰੁਪਈਏ ਵੇਚ ਕੇ ਵੀ ਇਹ ਕਹਿੰਦੇ ਹਾਂ ਸਾਡੇ ਪੱਲੇ ਕੁਛ ਨਹੀਂ ਪੈਂਦਾ ਅਸੀਂ ਆਤਮ ਹੱਤਿਆ ਕਰ ਰਹੇ ਹਾਂ ਖੇਤੀ ਘਾਟੇਵੰਦ ਦਾ ਸੌਦਾ ਹੈ ਤਾਂ ਮੈਂ ਇਹਨਾਂ ਨੂੰ ਇਹ ਬੇਨਤੀ ਕਰਨਾ ਕਿ ਜੇ ਇਹ ਕਾਨੂੰਨ ਇੰਨੇ ਚੰਗੇ ਨੇ ਤੇ ਬਣਾਏ ਕਿਉਂ ਨੇ ਕਿਸਾਨ ਵਾਸਤੇ ਤੇ ਕਿਸਾਨ UP ਤੇ ਬਿਹਾਰ ਦਾ ਵੀ ਤੁਹਾਡੇ ਇਸ ਦੇਸ਼ ਦਾ ਹਿੱਸਾ ਹੈ ਉਹਦੀ ਫਸਲ ਵਾਸਤੇ ਉੱਥੇ ਵੀ ਸਰਕਾਰੀ ਖਰੀਦ ਸ਼ੁਰੂ ਕਰੋ ਉੱਥੇ ਵੀ MSP ਤੈਅ ਕਰੋ ਤੇ ਉਹਨਾਂ ਕਿਸਾਨਾਂ ਦੀ ਜਿਹੜੀ ਫਸਲ ਹੈ MSP ਤੇ ਖਰੀਦੋ ਜੇ ਉਹਨਾਂ ਦਾ ਫਿਕਰ ਹੈ ਤਾਂ ਦੂਜੀ ਗੱਲ ਹੈ ਇਹ ਜਿਹੜਾ ਬਿਆਨ ਤੇ ਕਹਿ ਰਹੇ ਨੇ ਕਿ ਅਸੀਂ ਕੋਈ ਟਿੱਪਣੀ ਨਹੀਂ ਕਰਨੀ ਕਿਤੇ ਐ ਤਾਂ ਨਹੀਂ ਕਿ ਬਿਆਨ ਹੀ ਤੁਹਾਡਾ ਹੈ ਤੁਸੀਂ ਤੇ ਬਿਲਕੁਲ ਹੀ ਬਿਆਨ ਹੀ ਤੁਹਾਡਾ ਹੈ ਸਾਫ ਹੀ ਕਰਤੀ ਆ ਸ਼ੀਸ਼ੇ ਤੋਂ ਪਾਰ ਦਾ ਤਾਂ ਘੱਟਾ ਕੀ ਕਰੋਗੇ ਉਹ ਘੱਟ ਤੋਂ ਘੱਟ ਠੀਕ ਹੀ ਕਹਿ ਦਿਓ ਉਹਨੂੰ ਘੱਟ ਤੋਂ ਘੱਟ ਠੀਕ ਕਹਿ ਦਿਓ ਵੀ ਠੀਕ ਹੈ ਐ ਤਾਂ ਕਹਿ ਦਿਓ ਹਰਨੇਕ ਸਿੰਘ ਜੀ ਮੈਂ ਤੁਹਾਨੂੰ ਹੁਣ ਕੀ ਦੱਸਾਂ ਕਿ ਨਹੀਂ ਨਹੀਂ ਕਾਂਗਰਸ ਕਹਿ ਰਹੀ ਹੈ ਕਿ ਅਕਾਲੀ ਦਲ BJP ਨਾਲ ਮਿਲਿਆ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਕਹਿ ਰਹੇ ਕਿ ਕੈਪਟਨ ਅਮਰਿੰਦਰ ਸਿੰਘ BJP ਨਾਲ ਮਿਲਿਆ ਉਧਰੋਂ ਆਪ ਵਾਲੇ ਦੋਨਾਂ ਦਾ ਦੋਸ਼ ਲਾ ਰਹੇ ਹੁਣ ਜੇ ਸਾਡੇ ਨਾਲ ਕੋਈ ਮਿਲਿਆ ਤੁਸੀਂ ਜੇ ਕੋਈ ਲੱਭਦਾ ਨਹੀਂ ਤਾਂ ਸਾਡੇ ਖਾਤੇ ਪਾ ਦਿੰਦੇ ਹੋ ਇਸ ਤੋਂ ਬਾਅਦ ਤਾਂ ਕੁਝ ਨਹੀਂ ਜੇ ਤੁਸੀਂ ਹੁਣ ਬਾਸਮਤੀ ਦੀ ਗੱਲ ਕੀਤੀ ਆ ਬਾਸਮਤੀ ਪਹਿਲਾਂ ਵੀ ਪੰਜਾਬ 'ਚ MSP ਤੇ ਨਹੀਂ ਪਰਚੇਜ ਕੀਤਾ ਜਾਂਦਾ ਜਲਾਲਾਬਾਦ ਅੰਮ੍ਰਿਤਸਰ ਏਰੀਆ 'ਚ ਹੁੰਦਾ ਇਹ ਪਹਿਲਾਂ ਵੀ MSP ਤੇ ਨਹੀਂ ਪਰਚੇਜ ਕੀਤਾ ਜਾਂਦਾ ਇਹਦਾ ਰੇਟ 4000 ਵੀ ਵਿਕਿਆ ਜਦੋਂ ਸਾਡੇ ਕੋਲ ਦੁਬਈ ਦੇ ਆਰਡਰ ਹੁੰਦੇ ਸੀ ਪਹਿਲਾਂ ਮੇਰੀ ਗੱਲ ਸੁਣ ਲਓ ਹੁਣ ਤੁਸੀਂ ਮੇਰੀ ਗੱਲ ਸੁਣ ਲਓ ਤੁਹਾਡੀ ਗੱਲ ਮੈਂ ਸੁਣ ਲਈ ਹੁਣ ਬਿਹਾਰ ਦੇ ਕਿਸਾਨ ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਨੇ ਕਿਹਾ ਜਾਂ ਤੁਸੀਂ ਦੇਖਿਆ ਜਾਂ ਅਸੀਂ ਮੀਡੀਆ 'ਚ ਦੇਖਿਆ ਬਿਹਾਰ ਦੇ ਕਿਸਾਨ ਐਜੀਟੇਸ਼ਨ 'ਚ ਜੇ APMC ਐਕਟ ਬਿਹਾਰ 'ਚ ਖਤਮ ਕੀਤਾ ਤਾਂ ਲਾਲੂ ਪ੍ਰਸ਼ਾਦ ਯਾਦਵ ਨੇ ਖਤਮ ਕੀਤਾ BJP ਨੇ ਉੱਥੇ ਖਤਮ ਨਹੀਂ ਕੀਤਾ ਜੇ ਤੁਸੀਂ ਇਸ ਗੱਲ ਦਾ ਧਿਆਨ ਰੱਖੋ ਉੱਥੋਂ ਦਾ ਕਿਸਾਨ ਐਜੀਟੇਸ਼ਨ 'ਚ ਨਹੀਂ ਹੈਗਾ ਕਿਸਾਨ ਨੂੰ ਉੱਥੋਂ ਦੇ ਨੂੰ ਜ਼ਿਆਦਾ ਨੁਕਸਾਨ ਹੁੰਦਾ ਨਾ ਸਾਡੇ ਪੰਜਾਬ ਦਾ ਕਿਸਾਨ ਨੂੰ ਉਹਨਾਂ ਦੀ ਤਕਲੀਫ ਹੋ ਰਹੀ ਹੈ ਉੱਥੋਂ ਦਾ ਕਿਸਾਨ ਨਹੀਂ ਬੋਲ ਰਿਹਾ ਤਾਂ ਕਰਕੇ ਮੈਂ ਕਹਿੰਦਾ ਵੀ ਮੈਂ ਨਹੀਂ ਕਹਿੰਦਾ ਤੁਹਾਡੇ ਖੰਦਸ਼ੇ ਠੀਕ ਹੋ ਸਕਦੇ ਆ ਲੇਕਿਨ ਇਕੱਠੇ ਬੈਠ ਕੇ ਗੱਲ ਕਰੋ ਕਿਹੜੀ ਗੱਲ ਕਰਨੀ ਹੈ ਕਿਹੜੇ ਕਿਹੜੇ ਕਿੱਥੇ ਕਿੱਥੇ ਹੋ ਸਕਦਾ ਉਹ ਗੱਲ ਕਰੋ ਭਾਰਤੀ ਜੀ ਇੱਕ ਮਿੰਟ ਹਰਨੇਕ ਸਿੰਘ ਜੀ ਪਲੀਜ਼ ਭਾਰਤੀ ਜੀ ਇੱਕ ਮਿੰਟ ਹਰਨੇਕ ਸਿੰਘ ਜੀ ਪਲੀਜ਼ ਬਸ ਇਹ ਨਹੀਂ ਗੱਲ ਜੀ ਹਾਂ ਕਿ ਲਾਲੂ ਪ੍ਰਸ਼ਾਦ ਯਾਦਵ ਨੇ ਖਤਮ ਕਰਤਾ APMC ਤੁਹਾਨੂੰ ਦੁਬਾਰਾ ਲਾਗੂ ਕਰਨ ਤੋਂ ਕਿਸੇ ਨੇ ਰੋਕਿਆ ਨਹੀਂ ਨਹੀਂ ਮੈਂ ਤੁਹਾਨੂੰ ਇਹ ਨਹੀਂ ਕਿਹਾ ਮੈਂ ਤੁਹਾਨੂੰ ਇਹ ਨਹੀਂ ਕਿਹਾ ਲਾਗੂ ਕਰਨਾ ਜਾਂ ਨਹੀਂ ਕਰਨਾ ਪਰ ਤੁਸੀਂ ਸਾਡੇ ਤੇ ਹਰ ਗੱਲ ਦਾ ਦੋਸ਼ ਲਾਣੇ ਹੋ ਲੇਕਿਨ ਅੱਜ ਵੀ ਉੱਥੋਂ ਦਾ ਕਿਸਾਨ ਨੇ ਕਦੇ ਆਵਾਜ਼ ਨਹੀਂ ਉਠਾਈ ਇਸ ਗੱਲ ਦੀ APMC ਦੀ ਇੰਨੀ ਦੇਰ ਜੀ ਸਰਕਾਰਾਂ ਵੀ ਰਹੀਆਂ ਭਾਰਤੀ ਜੀ ਇੱਕ ਵਾਰ ਹਰਨੇਕ ਸਿੰਘ ਜੀ ਪਲੀਜ਼ ਹਰਨੇਕ ਸਿੰਘ ਜੀ ਪਲੀਜ਼ ਭਾਰਤੀ ਜੀ ਭਾਰਤੀ ਜੀ ਸਰ ਭਾਰਤੀ ਜੀ ਜਦੋਂ ਮਰਜ਼ੀ ਆਪਾਂ ਕਰ ਲਾਂਗੇ ਭਾਰਤੀ ਜੀ ਮੈਂ ਤਾਂ ਜੇ ਤੁਸੀਂ ਬਾਸਮਤੀ ਦੀ ਗੱਲ ਕੀਤੀ ਤਾਂ ਮੈਂ ਤੁਹਾਨੂੰ ਬਿਹਾਰ ਦੀ ਗੱਲ ਕੀਤੀ ਭਾਰਤੀ ਜੀ ਤੁਸੀਂ ਬਿਹਾਰ ਦੀ ਗੱਲ ਕੀਤੀ ਇੱਕ ਮਿੰਟ ਪਲੀਜ਼ ਭਾਰਤੀ ਸਰ ਸੁਣ ਲਿਆ ਕਰੋ ਸਰ ਆਪਾਂ ਇੱਕ ਦੂਜੇ ਨਾਲ ਸੰਬੋਧਨ ਨਾ ਹੋਇਆ ਕਰੀ ਸਰ ਮੈਂ ਬੈਠਾ ਸਰ ਨਹੀਂ ਤਾਂ ਇੱਥੇ ਆਜੋ ਸਰ ਤੁਸੀਂ ਭਾਰਤੀ ਜੀ ਮੇਰਾ ਸਵਾਲ ਇਹ ਸੀਗਾ VM ਸਿੰਘ ਵਾਲੇ ਟਿੱਪਣੀ ਤੇ ਹਰਨੇਕ ਸਿੰਘ ਨੇ ਜਿਹੜਾ ਜਵਾਬ ਦਿੱਤਾ ਤੁਹਾਨੂੰ ਉਹਦੇ ਵਿੱਚੋਂ ਬਾਸਮਤੀ ਪਸੰਦ ਆ ਗਈ ਤੇ ਬਿਹਾਰ ਪਸੰਦ ਆ ਗਿਆ ਤੁਸੀਂ ਚੱਕ ਲਿਆ ਸਰ ਮੇਰਾ ਸਵਾਲ ਇਹ ਹੈ ਭਾਰਤੀ ਜੀ
ਤੁਸੀਂ ਕਿਹਾ ਸੀਗਾ ਕਿ ਤੁਸੀਂ ਰੇਲ ਗੱਡੀਆਂ ਚਲਾਉਣ ਦੀ ਆਗਿਆ ਦਿਓ, ਪਟੜੀਆਂ ਖਾਲੀ ਕਰੋ, ਸਾਡੀ ਜ਼ਮੀਨ ਤੋਂ ਰੇਲਵੇ ਦੀ ਜ਼ਮੀਨ ਤੋਂ ਉੱਠ ਜਾਓ, ਅਸੀਂ ਅਗਲੀ ਮੀਟਿੰਗ ਕਰ ਲਵਾਂਗੇ 21 ਤਰੀਕ ਨੂੰ, ਤੁਹਾਡੀ ਸ਼ਰਤ ਇਹ ਸੀ ਸਰ। ਇਹਨਾਂ ਨੇ ਸਰ ਜਲਦੀ ਦੱਸਤਾ ਕਿ ਅਸੀਂ ਕਦੋਂ ਇਹ ਪਟੜੀਆਂ ਖਾਲੀ ਕਰਨ ਲੱਗੇ ਹਾਂ, ਕਦੋਂ ਤੁਹਾਡੀ ਜ਼ਮੀਨ ਖਾਲੀ ਕਰਨ ਲੱਗੇ ਹਾਂ। ਹਜੇ ਤੱਕ ਤੁਹਾਡੇ ਵੱਲੋਂ ਕਾਲ ਕਿਉਂ ਨਹੀਂ ਆਈ ਭਾਰਤੀ ਜੀ? ਕਾਹਦਾ ਇੰਤਜ਼ਾਰ ਕਰ ਰਹੇ ਹੋ ਤੁਸੀਂ? ਰੇਲ ਇਹਨਾਂ ਨੂੰ ਕਿਸਾਨ ਜਥੇਬੰਦੀਆਂ, ਸੋਰੀ ਤੁਸੀਂ ਕਹਿ ਰਹੇ ਹੋ ਇਕਜੁੱਟ ਹੋ ਜਾਓ, ਤੁਸੀਂ ਗੱਲ ਸੁਣਨ ਤਿਆਰ ਨਹੀਂ ਜੀ? 5:30 ਵਾਲੀਆਂ ਖਬਰਾਂ 'ਚ ਮੈਂ ਸੁਣਿਆ ਕੱਲ੍ਹ ਤੋਂ ਟ੍ਰੇਨ ਚੱਲ ਰਹੀਆਂ। ਉਹ ਸਰ 5:30 ਵਾਲੀ ਖਬਰਾਂ ਛੱਡੋ ਸਰ, ਮੇਰਾ ਸਵਾਲ ਇਹ ਹੈ ਸਰ, ਤੁਸੀਂ ਕਦੋਂ ਇਹਨਾਂ ਨੂੰ ਸੱਦੋਗੇ ਸਰ ਬੈਠਕ ਲਈ? ਮੀਟਿੰਗ 'ਚ ਇਹਨਾਂ ਨੂੰ ਕਾਲ ਕਰਨਗੇ ਜੀ, ਕਿਉਂ ਨਹੀਂ ਕਾਲ ਕਰਨਗੇ ਸਰ? ਕਦੋਂ ਕਰ ਰਹੇ ਹਾਂ, ਕਦੋਂ ਕਰ ਰਹੇ ਹਾਂ, ਕਦੋਂ ਕਰ ਰਹੇ ਹੋ? ਚਾਰ ਹੈ ਗਿਆ ਮੀਟਿੰਗ ਕਰਕੇ, ਅਸੀਂ ਵੀ ਚਾਹਨੇ ਆ, ਦੇਖੋ ਅਸੀਂ ਵੀ ਚਾਹਨੇ ਆ ਕਿ ਸਾਡਾ ਸੂਬਾ ਹੈਗਾ, ਸਾਡੇ ਪੂਰੇ ਦੇਸ਼ ਦੀ ਅਰਥ ਵਿਵਸਥਾ ਇਸ ਤੇ ਡਿਪੈਂਡ ਹੈਗੀ ਆ, ਔਰ ਮੀਟਿੰਗ ਕਰਕੇ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਹੱਲ ਹੋ ਜਾਣਾ ਚਾਹੀਦਾ। ਅਸੀਂ ਤਾਂ ਬਾਰ ਬਾਰ ਇਹ ਗੱਲ ਕੀਤੀ ਕਿ ਮੀਟਿੰਗ ਕਰਾ ਦਿੰਦੇ, ਮੀਟਿੰਗ ਹੋ ਜਾਣੀ ਚਾਹੀਦੀ ਹੈ, ਹੋ ਜਾਣੀ ਚਾਹੀਦੀ ਹੈ। ਚਲੋ ਠੀਕ ਹੈ, ਛੋਟਾ ਬ੍ਰੇਕ ਲਊਂਗਾ ਸਰ। ਤੁਸੀਂ 5:30 ਦੀਆਂ ਖਬਰਾਂ ਜ਼ਿਕਰ ਕਰ ਲਿਆ, ਇਹ ਬੜਾ ਪੁਰਾਣਾ ਵੇਲਾ ਸੀ, ਉਹ 5:30-7 ਦੀਆਂ ਖਬਰਾਂ ਜ਼ਿਕਰ ਹੁੰਦਾ ਸੀਗਾ, ਹੁਣ ਤਾਂ ਤੁਹਾਡੇ ਰੇਲ ਮੰਤਰੀ ਨੇ ਟਵੀਟ ਕੀਤਾ ਸਰ, ਉਹਨੂੰ ਹੀ ਪੜ੍ਹ ਲੈਂਦੇ। ਰੇਲ ਸੇਵਾ ਬਹਾਲ, ਬਾਕੀ ਕਿਹੜੇ ਨੇ ਸਵਾਲ? ਵਾਪਸ ਆ ਰਿਹਾ ਵੱਡਾ ਸਵਾਲ ਇੱਕੋ ਪੁੱਛ ਰਿਹਾ ਕਿ ਦੇਸ਼ ਵਿੱਚ ਚੜ੍ਹੇ ਸੰਘਰਸ਼ੀ ਰੰਗ ਵਿੱਚ ਭੰਗ ਪਾਉਣ ਦੀ ਚਾਲ ਚੱਲੀ ਜਾ ਰਹੀ ਹੈ। ਪ੍ਰਸਮਜੀਤ ਸਿੰਘ ਸਰ, ਇੱਕ ਸਵਾਲ ਦਾ ਜਵਾਬ ਮੈਨੂੰ ਦੇ ਦਿਓ ਕਿਰਪਾ ਕਰਕੇ। ਪ੍ਰਸਮਜੀਤ ਸਿੰਘ, ਜਦੋਂ ਤੱਕ ਰੇਲ ਗੱਡੀਆਂ ਨਹੀਂ ਚੱਲੀਆਂ ਸੀਗੀਆਂ, ਰੇਲ ਗੱਡੀਆਂ ਚੱਲ ਰਹੀਆਂ ਹੁਣ ਸ਼ੁਰੂ ਹੋ ਗਈਆਂ, 17 ਵਾਲੀ ਚੰਡੀ ਦੇ ਦਿੱਤੀ ਗਈ ਆ, ਉਸ ਤੋਂ ਇਲਾਵਾ ਹੋਰ ਵੀ ਚੱਲਣਗੀਆਂ, ਪ੍ਰਸਮਜੀਤ ਸਿੰਘ, ਇਉਂ ਚਰਚਾ ਚੱਲ ਰਹੀ ਸੀ ਕਿ ਸ਼ਹਿਰੀ ਲੋਕ ਹੈ ਜਿਹੜੇ, ਉਹ ਥੋੜ੍ਹਾ ਜਿਹਾ ਇਸ ਅੰਦੋਲਨ ਤੋਂ ਵੱਖ ਨਜ਼ਰ ਆ ਰਹੇ ਆ, ਅਤੇ ਰੇਲ ਗੱਡੀਆਂ ਚੱਲਣ ਦੇ ਨਾਲ ਉਹ ਅੰਦੋਲਨ ਦੇ ਨਾਲ ਹੋ ਜਾਣਗੇ। ਸਰ, ਇਹ ਚਰਚਾ ਨੂੰ ਮੈਂ ਇਸ ਤਰੀਕੇ ਸਮਝਾਂ ਜਾਂ ਨਾ ਸਮਝਾਂ, ਪ੍ਰਸਮਜੀਤ ਸਿੰਘ? ਮੈਂ ਕਹਿ ਰਿਹਾ ਸੀਗਾ, ਰੇਲ ਗੱਡੀਆਂ ਚੱਲਣ ਨਾਲ ਸ਼ਹਿਰੀ ਲੋਕ ਵੀ ਕਿਸਾਨਾਂ ਨਾਲ ਜੁੜ ਜਾਣਗੇ, ਇਸ ਚਰਚਾ ਨੂੰ ਸਮਝਿਆ ਜਾਵੇ ਜਾਂ ਸਮਝਿਆ ਜਾਵੇ ਇਸ ਤਰੀਕੇ? ਦੇਖੋ, ਮੇਰਾ ਖਿਆਲ ਹੈ ਕਿ ਜਨਰਲੀ ਪੰਜਾਬ ਦੇ ਅੰਦਰ ਤੇ ਕਿਸਾਨਾਂ ਨਾਲ ਕਾਫੀ ਸਿੰਪਥੀ ਹੈਗੀ ਆ, ਭਾਵੇਂ ਉਹ ਸ਼ਹਿਰੀ ਲੋਕ ਆ, ਵਪਾਰੀ ਲੋਕ ਆ। ਅੱਜ ਵੀ ਅਸੀਂ ਇੱਕ ਮਜ਼ਾਰੇ 'ਚ ਬਿਜਲੀ ਵਾਲਿਆਂ ਦੇ 'ਚ ਗਏ ਸੀ, ਜਿੱਥੇ ਅਡਾਨੀ ਨੂੰ ਪਬਲਿਕ ਸੈਕਟਰ ਵਾਲੇ ਬਿਜਲੀ ਚੰਡੀਗੜ੍ਹ ਦੀ ਮੁਫ਼ਤ 'ਚ ਦੇਣੀ ਚਾਹੁੰਦੇ ਆ, 25,000 ਦੀ ਪ੍ਰੋਪਰਟੀ, 25,000 ਕਰੋੜ ਦੀ ਪ੍ਰੋਪਰਟੀ 200 ਕਰੋੜ 'ਚ ਵੇਚਣੀ ਚਾਹੁੰਦੇ ਆ, ਅਤੇ ਉਹਦੇ ਵਿਰੁੱਧ ਮਜ਼ਾਰਾ ਸੀ। ਉੱਥੇ ਮੈਂ ਦੇਖਿਆ ਕਿ ਹਾਊਸਿੰਗ ਵਾਲੇ, ਹੋਰ ਵਪਾਰੀ ਸਾਰੇ ਉਹਨਾਂ ਦੇ ਹੱਕ 'ਚ ਸੀ। ਉਹੀ ਹਾਲਤ ਪੰਜਾਬ ਦੇ ਵਿੱਚ ਕਿਸਾਨਾਂ ਬਾਰੇ ਵੀ ਹੈਗੇ ਆ, ਹਰ ਸੈਕਸ਼ਨ ਪਰੇਸ਼ਾਨ ਆ ਇਸ ਵੇਲੇ ਕਿ ਇਹ ਹੋ ਕੀ ਰਿਹਾ ਦੇਸ਼ ਦੇ ਵਿੱਚ, ਕਿ ਜੇ ਖਾਸ ਕਰਕੇ ਜਿਸ ਤਰੀਕੇ ਨਾਲ ਪਿੱਛੇ ਜੇ ਕਾਨੂੰਨ ਮਜ਼ਦੂਰਾਂ ਦੇ ਵਿਰੁੱਧ, 26 ਤਰੀਕ ਨੂੰ ਵੱਡੀ ਹੜਤਾਲ ਟ੍ਰੇਡ ਯੂਨੀਅਨਾਂ ਦੀ ਹੈਗੀ ਆ, 27 ਨੂੰ ਉਹ ਕਿਸਾਨਾਂ ਦੀ ਸਪੋਰਟ ਵਿੱਚ ਜਾ ਰਹੇ ਆ, ਸਾਰਾ ਦੇਸ਼, 26 ਤਰੀਕ ਨੂੰ ਪੂਰਾ ਦੇਸ਼ ਇੱਕਦਮ ਚੱਕਾ ਜਾਮ ਹੋਊਗਾ, ਜਾਣੀ ਪੂਰੀ ਤਰ੍ਹਾਂ ਜਾਮ ਹੋਊਗਾ ਇਸ ਕਿਸਮ ਦਾ। ਇਹ ਜਿਹੜੀ ਤੁਸੀਂ ਗੱਲ ਸਵਾਲ ਕਰਦੇ ਆ ਕਿ ਸ਼ਹਿਰੀ ਨਾਲ ਹੋਣਗੇ ਕਿ ਨਹੀਂ, ਮੈਨੂੰ ਤੇ ਲੱਗਦਾ ਹਾਲ ਦੀ ਘੜੀ ਵੀ ਦੇਖਣ ਨੂੰ ਜੋ ਮਿਲ ਰਿਹਾ ਕਿ ਹਰ ਸੈਕਸ਼ਨ, ਭਾਵੇਂ ਸ਼ਹਿਰੀ ਹੋਵੇ, ਭਾਵੇਂ ਇੰਪਲਾਈ ਹੋਣ, ਭਾਵੇਂ ਕਿਸੇ ਵੀ ਕਿਸਮ ਦੇ ਜਿਹੜੇ ਆ, ਉਹ ਸਮੁੱਚਾ ਪੰਜਾਬ ਕਾਫੀ ਨਾਲ ਹੈਗਾ। ਪਰ ਹਾਂ, ਇਹ ਜ਼ਰੂਰ ਸੀਗਾ ਕਿ ਜੇ ਗੱਡੀਆਂ ਇਸੇ ਤਰੀਕੇ ਨਾਲ ਜ਼ਿਆਦਾ ਦੇਰ ਬੰਦ ਕਰਕੇ ਰੱਖਦੇ ਤਾਂ ਹੋ ਸਕਦਾ ਸੀ ਕਿ ਕੁਝ ਧੜਿਆਂ ਨੂੰ, ਜਿਹੜੇ ਖਾਸ ਕਰ ਵਪਾਰੀ ਜਾਂ ਹੋਰ ਜਿਨ੍ਹਾਂ ਦਾ ਟਰਾਂਸਪੋਰਟ ਨਾਲ ਜ਼ਿਆਦਾ ਬਿਜ਼ਨਸ ਹੈਗਾ, ਉਹਨਾਂ ਨੂੰ ਇਸ ਗੱਲ ਦੀ ਨਾਰਾਜ਼ਗੀ ਜ਼ਰੂਰ ਸੀ, ਪਰ ਉਹ ਵਿਰੋਧ 'ਚ ਨਹੀਂ ਸੀ। ਠੀਕ ਹੈ, ਅਰਜੀਤ ਸਿੰਘ ਅੰਗਰਾ, ਜਦੋਂ ਕੈਪਟਨ ਅਮਰਿੰਦਰ ਸਿੰਘ ਨਾਲ ਬੈਠਕ ਹੁੰਦੀ ਹੈ ਕਿਸਾਨ ਜਥੇਬੰਦੀਆਂ ਦੀ, ਉਦੋਂ ਉਸ ਤੋਂ ਬਾਅਦ ਅਨਾਊਂਸਮੈਂਟ ਹੁੰਦੀ ਹੈ ਰੇਲ ਗੱਡੀਆਂ ਵਾਸਤੇ ਵੀ ਅਸੀਂ ਤਿਆਰ ਹੈਗੇ ਹਾਂ। ਹਰਦੀਪ ਸਿੰਘ ਅੰਗਰਾ, ਮੈਸੇਜ ਇਸ ਤਰੀਕੇ ਨਾਲ ਗਿਆ ਕਿ ਕਾਂਗਰਸ ਗੱਡੀਆਂ ਚਲਵਾ ਰਹੀ ਹੈ ਅਤੇ ਕਾਂਗਰਸ ਹੀ ਗੱਡੀਆਂ ਬੰਦ ਕਰਵਾ ਰਹੀ ਸੀ। ਹਰਦੀਪ ਸਿੰਘ ਅੰਗਰਾ, ਇਸ ਪਰਸੈਪਸ਼ਨ ਨੂੰ, ਇਸ ਮੈਸੇਜ ਨੂੰ ਕਾਂਗਰਸ ਪਾਰਟੀ ਕਿਸ ਨਜ਼ਰੀਏ ਨਾਲ ਦੇਖਦੀ ਹੈ? ਨਹੀਂ ਨਹੀਂ, ਦੇਖੋ, ਇਲਜ਼ਾਮ ਲਾਉਣ ਵਾਲੇ ਜਿਵੇਂ ਮਰਜ਼ੀ ਲਾਈ ਜਾਣ, ਕਾਂਗਰਸ ਗੱਡੀਆਂ ਕਿਉਂ ਬੰਦ ਕਰਾਏਗੀ? ਇਹ ਕਿਸਾਨਾਂ ਦਾ ਸੰਘਰਸ਼ ਸੀ, ਤੁਸੀਂ ਕਿਸਾਨਾਂ ਨੂੰ ਉਹ ਕਰ ਰਹੇ ਹੋ, ਅੰਡਰ ਐਸਟੀਮੇਟ, ਉਹਨਾਂ ਦਾ ਸੰਘਰਸ਼ ਸੀ ਸਰ, ਅਸੀਂ ਨਹੀਂ ਕਰ ਰਹੇ ਸਰ, ਤੁਹਾਡੇ ਵਿਰੋਧੀ ਕਰ ਰਹੇ ਆ ਸਰ। ਨਹੀਂ, ਕਾਂਗਰਸ ਪਾਰਟੀ ਨੇ ਕਿਸਾਨਾਂ ਦੇ ਸੰਘਰਸ਼ ਦੀ ਹਮਾਇਤ ਕੀਤੀ ਹੈ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਇਹਨਾਂ ਜਿਹੜੇ ਕਾਨੂੰਨਾਂ ਦੇ ਉੱਤੇ ਡਿਫਰੈਂਟ ਵਿਚਾਰ ਰੱਖਦੀ ਹੈ। ਦੂਜੀ ਗੱਲ, ਭਾਰਤੀ ਸਾਹਿਬ ਨੇ ਬੜੀ ਕਲੀਅਰ ਕਰ ਦਿੱਤੀ ਹੈ, ਦੇਖੋ ਜੇ ਤੁਹਾਨੂੰ, ਮੈਂ ਤਾਂ ਕਹਿਤਾ, ਇਹ ਤੁਹਾਨੂੰ ਸਮਝ ਨਹੀਂ ਆਈ ਤਾਂ ਤੁਹਾਡੇ ਸਮਝ ਦੇ ਵਿੱਚ ਕੋਈ ਕਸੂਰ ਹੈ। ਦੇਖੋ, ਭਾਰਤੀ ਸਾਹਿਬ ਨੇ ਬੜਾ ਕਲੀਅਰ ਕਰਤਾ, ਇਹ ਕਾਨੂੰਨ ਜਿਹੜੇ ਆ ਕਿਸਾਨਾਂ ਦੇ ਹੱਕ ਲਈ ਬਣੇ ਆ, ਜੇ ਕਿਸਾਨਾਂ ਦੇ ਹੱਕ ਲਈ ਬਣੇ ਤਾਂ ਬਦਲਣਗੇ ਕਿਉਂ ਇਹਨਾਂ ਨੂੰ, ਜਦੋਂ ਇਹਨਾਂ ਦੀ ਸੋਚ ਇਹ ਹੈ। ਦੂਜੀ ਗੱਲ, ਇਹਨਾਂ ਨੇ ਕਲੀਅਰ ਕਰਤੀ ਸੀ ਪੰਜਾਬ ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨ ਤੇ ਬਾਕੀ ਭਾਰਤ ਦੇ ਕਿਸਾਨ ਦਾ ਨਾਲ ਹੀ ਹੈ ਨਹੀਂ ਤੁਹਾਡੇ। ਜਦੋਂ ਇਹ ਸੋਚ ਰੂਲਿੰਗ ਪਾਰਟੀ ਦੀ ਹੋਵੇ ਜਾਂ ਪ੍ਰੈਜੈਂਟ ਡਿਸਪੈਂਸੇਸ਼ਨ ਦੀ ਹੋਵੇ ਕਿ ਇਹਦਾ ਸਿਰਫ 2 ਪਾਕਿਟਸ ਹੈ, ਉਹਦਾ ਫਿਰ ਇੱਕ ਇਲਾਜ ਹੈਗਾ, ਉਹਦਾ ਇਲਾਜ ਭਾਰਤੀ ਸਾਹਿਬ ਆਪਦੀ ਸਰਕਾਰ ਨੂੰ ਦੱਸ ਸਕਦੇ ਹੈ, ਉਹਦਾ ਇਲਾਜ ਕੀ ਹੈ ਕਿ ਜਿਹੜੀ ਅਮੈਂਡਮੈਂਟ ਪੰਜਾਬ ਸਰਕਾਰ ਨੇ ਕੀਤੀ ਹੈ, ਤੁਸੀਂ ਕਾਨੂੰਨ ਸਾਰੇ ਦੇਸ਼ 'ਚ ਲਾਗੂ ਕਰ ਦਿਓ, ਪੰਜਾਬ ਤੇ ਹਰਿਆਣੇ ਵਾਸਤੇ ਅਮੈਂਡਮੈਂਟ ਕਰ ਦਿਓ ਇਸ ਕਾਨੂੰਨ ਦੇ ਵਿੱਚ। ਬਹੁਤ ਸਾਰੇ ਕਾਨੂੰਨ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਵਿੱਚ ਸਟੇਟਾਂ ਦੀ ਅਮੈਂਡਮੈਂਟ ਲਾਗੂ ਹੋਈ ਹੈ, ਸਾਰੇ ਭਾਰਤ 'ਚ ਨਹੀਂ ਲਾਗੂ ਸੇਮ ਕਾਨੂੰਨ, ਉਹ ਬਾਕੀ ਭਾਰਤ 'ਚ ਹੋਰ ਹੈ, ਪੰਜਾਬ 'ਚ ਹੋਰ ਹੈ, ਬਾਕੀ ਭਾਰਤ 'ਚ ਹੋਰ ਹੈ, ਹਰਿਆਣੇ 'ਚ ਹੋਰ ਹੈ,
बाकी भारत हो रहा है, राजस्थान के लेबर कानून हो रहा है। इस तरह मेरी बेनती है भारतीय जनता पार्टी की सरकार नू केंद्र दे विच कि तुसीं पंजाब दे विच डिफरेंट कानून बना दो, बाकी भारत डिफरेंट बना दो, तुहानू लगदा तां इह कोई वड्डी गल नहीं है, संविधान दे विच प्रोवाइडेड है। ठीक है शोक भारती जी, मैं एक मिनट च गल करा किंगरा साहब जी। किंगरा साहब गल ये है कि मैं जिहड़ी इत्थे गल कीती सी ना कि बाकी देश दे किसान हो रहे पंजाब दे, इह मेरे तो पहला तिन्ने पैनलिस्ट तुसीं बोल चुके सी और तो तुसीं लोकां नहीं है मैनीफेस्टो पे है तुसी जिहड़ा एपीएमसी एक्ट दे विच अमेंडमेंट कीती है 14 अगस्त 2017 नूं, ओह मेरे कोल पे है, मैं तुहानूं हुणे दिखा दिंदा तुहाडे की लिखिया होया जी तुहाडे मैनीफेस्टो दे विच कि असीं एपीएमसी एक्ट खत्म करांगे, तुहाडे च की लिखिया कि एसेंशियल कमोडिटी एक्ट दे विच चेंज करांगे असीं, कांग्रेस ने आदे मैनीफेस्टो विच की लिखिया की नहीं लिखिया सर, साडे सानू इस तो कुछ नहीं लेना देना, तुहाडी सियासत है सर कांग्रेस नाल, तुसीं जो मर्जी इन्हां नूं जवाब दो, जो मर्जी करो सर। सर जवाब तो किसान मंगदे पए है सर, तुहाडी सरकार है कांग्रेस चला रही है सर भारती साहब। नहीं सर मेरी गल सुनो केपी सिंह जी, सरकार तो भारतीय जनता पार्टी है। फिर सर तुसीं उन्हां नीतियां क्यों फॉलो करदे पए हो, तुसीं जिहड़ियां गल्लां इह आप कहिंदे सी उन्हां गल्लां करके विरोध सर किसान जवाब मंगदा पए सर, कांग्रेस जवाब नहीं मंगदी पई सर, किसान जवाब मंगदा पए, तुसीं जवाब कांग्रेस नूं दिंदे हो सर किसानां दा, सर किसानां नूं जवाब दो ना सर, कांग्रेस दा बिल्कुल नहीं, कांग्रेस दा दोगला एक बार हरदीप सिंह किंगरा प्लीज तुसीं चुप कर जाओ, हरदीप सिंह किंगरा किंगरा साहब प्लीज सर, किंगरा साहब प्लीज। शोक भारती जी सवाल किसानों का सर, जवाब तुसीं कांग्रेस नूं दिंदे हो, किसानों नूं क्यों नहीं जवाब दिंदे सर तुसीं? नहीं नहीं किसानों का मैं जवाब देता कि किसान बैठ के तय करन भी इस दे विच कित्थे कित्थे चेंज करनी है, कित्थे कित्थे टेबल ते बैठ के गल करन और हो जानी चाहीदी है, अस तां आप इस गल दे हक च जिहड़ी चेंज दी लोड़ हैगी है ਉੱਥੇ ਬੈਠ ਕੇ ਗੱਲ ਹੋ ਜਾਣੀ ਚਾਹੀਦੀ ਹੈ, ਔਰ ਇਹ ਸ਼ੁਰੂ ਤੋਂ ਹੀ ਗੱਲ ਹੋਈ ਹੈ ਵੀ ਇੱਕ ਮੀਟਿੰਗ 'ਚ ਨਹੀਂ 2-3-4 ਮੀਟਿੰਗਾਂ ਤੱਕ ਜਾ ਕੇ ਹੱਲ ਹੋਣਾ ਹੈ ਮਸਲਾ, ਔਰ ਕਰਨਾ ਚਾਹੀਦਾ ਔਰ ਇਹਨਾਂ ਨੂੰ ਕਾਲ ਕੀਤੀ ਜਾਊਗੀ, ਪਹਿਲਾਂ ਵੀ ਇਹਨਾਂ ਨੂੰ ਬੁਲਾਇਆ ਗਿਆ। ਠੀਕ ਹੈ ਹਰਨੇਕ ਸਿੰਘ ਜੀ, ਸਰ ਜਿਹੜੀਆਂ ਗੱਡੀਆਂ ਤੁਰੀਆਂ ਪੰਜਾਬ ਦੇ ਵਿੱਚੋਂ ਜਿਹੜੀਆਂ ਯਾਤਰੀ ਟ੍ਰੇਨਾਂ ਵੀ ਤੁਰੀਆਂ ਸਰ, ਤੁਹਾਡੇ ਲਈ ਵੀ ਹੈਗੀਆਂ ਉਹਨਾਂ 'ਚ ਸੀਟਾਂ ਜਾਂ ਨਹੀਂ 26-27 ਲਈ? ਹਰਨੇਕ ਸਿੰਘ ਜੀ ਜੀ ਵੇਖੋ ਪੱਕੀ ਗੱਲ ਇਹ ਆ ਕਿ 26-27 ਨੂੰ ਇਹ ਟ੍ਰੇਨਾਂ ਨਹੀਂ ਤੁਰਨਗੀਆਂ, ਕਿਉਂਕਿ ਸਾਨੂੰ ਵੀ ਇਹ ਪਤਾ ਹੈ ਕਿ ਅੱਜ ਬੀਜੇਪੀ ਦੀ ਸੈਂਟਰ ਦੀ ਰੇਲ ਮਹਿਕਮੇ ਦੀ ਸਾਰਿਆਂ ਦੀ ਸਿਰਦਰਦੀ ਇਹ ਆ ਕਿਸਾਨ ਜਿਹੜੇ ਨੇ ਇਹ ਦਿੱਲੀ ਨਾ ਕਿਤੇ ਆ ਕੇ ਵੜ ਜਾਣ, ਕਿਉਂਕਿ ਦਿੱਲੀ ਕਿਸਾਨਾਂ ਦੀ ਥੋੜਾ, ਦਿੱਲੀ ਸਾਡੀ ਥੋੜਾ, ਦਿੱਲੀ ਤਾਂ ਅਦਾਨੀ ਦੀ ਏ, ਅੰਬਾਨੀ ਦੀ ਏ, ਬੀਜੇਪੀ ਦੀ ਏ, ਇਹਨਾਂ ਦੀ ਏ ਦਿੱਲੀ, ਸਾਡੀ ਨਹੀਂ। ਕੇਜਰੀਵਾਲ ਦਾ ਨਾਂ ਵੀ ਲੈ ਲਓ, ਕੇਜਰੀਵਾਲ ਦਾ ਨਾਂ ਵੀ ਲੈ ਲਓ ਵਿੱਚ। ਆਹੋ ਬਿਲਕੁਲ ਬਿਲਕੁਲ ਜੀ ਬਿਲਕੁਲ, ਕੇਜਰੀਵਾਲ ਦੀ ਵੀ ਏ ਤੇ ਕੈਪਟਨ ਸਾਹਿਬ ਦੀ ਵੀ ਏ, ਇਹ ਸਾਰੇ ਜਾ ਸਕਦੇ ਨੇ ਦਿੱਲੀ, ਇਹਨਾਂ ਸਾਰਿਆਂ ਦੀ ਏ, ਅਕਾਲੀ ਦਲ ਦੀ ਵੀ ਏ, ਆਮ ਆਦਮੀ ਪਾਰਟੀ ਦੀ ਵੀ, ਕਾਂਗਰਸ ਦੀ ਵੀ, ਸਾਰਿਆਂ ਦੀ ਏ ਦਿੱਲੀ, ਪਰ ਕਿਸਾਨਾਂ ਦੀ ਨਹੀਂ ਗੀ। ਸੋ ਅਸੀਂ ਹੁਣ ਵੇਖੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਲੀਡਰ ਨਹੀਂ ਗਾ, ਮੈਂ ਆਮ ਇੱਕ ਕਿਸਾਨ ਹਾਂ, ਅਨੈਲਿਸਿਸ ਤਾਂ ਮੈਂ ਵੀ ਕਰ ਸਕਣਾ, ਬੋਲ ਤਾਂ ਮੈਂ ਵੀ ਸਕਣਾ, ਤੁਸੀਂ ਮੈਨੂੰ ਆਪਦੇ ਚੈਨਲ ਤੇ ਸੱਦਿਆ ਤੇ ਮੈਂ ਬੋਲ ਸਕਣਾ, ਤੇ ਮੈਂ ਇਹ ਕਹਿ ਸਕਣਾ ਜੇ ਆਪਣਾ ਕੇਪੀ ਜੀ ਤੁਸੀਂ ਇਧਰ ਹੱਥ ਖੜਾ ਕਰਦੇ ਹੋਗੇ ਨਾ ਤੇ ਮੈਨੂੰ ਨਹੀਂ ਦਿਸਦਾ, ਜੇ ਮੈਨੂੰ ਤੁਹਾਡਾ ਇਹਨਾਂ ਨਾਲ ਹਿੱਸਾ ਹੀ ਦਿਸਦਾ। ਠੀਕ ਹੈ, ਸੋ ਮੈਂ ਕਹਿ ਸਕਦਾ ਸਾਡੇ ਵਾਸਤੇ ਨਹੀਂ ਚੱਲੀਆਂ, ਕਿਉਂਕਿ ਸਾਡੇ ਫਿਰੋਜ਼ਪੁਰੋਂ ਇੱਕ ਪੰਜਾਬ ਮਿਲ ਚੱਲਦੀ ਏ, ਜੇ ਇਹਨਾਂ 'ਚ ਹਿੰਮਤ ਹੈਗੀ ਤੇ ਪੰਜਾਬ ਮਿਲ ਚਲਾਉਣ 26 ਤੋਂ ਪਹਿਲਾਂ, 27 ਤੋਂ ਪਹਿਲਾਂ ਚਲਾਉਣ, 28 ਤੋਂ ਪਹਿਲਾਂ ਚਲਾਉਣ, ਚਲਾਉਣ ਪੰਜਾਬ ਮਿਲ, ਪਰ ਪੰਜਾਬ ਮਿਲ ਨਹੀਂ ਚੱਲੇਗੀ ਕਿਉਂਕਿ ਕੋਰੋਨਾ ਦੀ ਬਿਮਾਰੀ ਏ, ਪੰਜਾਬ ਮਿਲ ਵੀ ਨਹੀਂ ਚੱਲੂਗੀ, ਜਨਤਾ ਵੀ ਨਹੀਂ ਚੱਲੂਗੀ, ਇੰਟਰਸਿਟੀ ਵੀ ਨਹੀਂ ਚੱਲੂਗੀ, ਇਹੀ ਕਹਿ ਰਹੇ ਹੋ ਤੁਸੀਂ? ਨਹੀਂ ਚੱਲੂਗੀ। ਚਲੋ ਮੈਂ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਸਰ। ਠੀਕ ਹੈ ਸਰ, ਮੈਂ ਵਾਪਸ ਆ ਰਿਹਾ ਸਰ, ਆਖਰੀ ਹਿੱਸੇ ਵਿੱਚ ਹੋਊਂਗਾ, ਆਖਰੀ ਹਿੱਸੇ 'ਚ ਹੋਵਾਂਗੇ। ਸਵਾਲ ਕਿਸਾਨਾਂ ਤੋਂ ਇਹ ਵੀ ਹੋਣਾ ਚਾਹੀਦਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਜਿਹੜੀ, ਉਹਨਾਂ ਦੇ ਰਾਹ ਵੱਖ ਕਿਉਂ, ਵਾਪਸ ਆ ਕੇ ਪੁੱਛੂੰਗਾ ਜ਼ਰੂਰ। ਕਿ ਦੇਸ਼ ਵਿੱਚ ਚੜ੍ਹੇ ਸੰਘਰਸ਼ੀ ਰੰਗ ਵਿੱਚ ਭੰਗ ਪਾਉਣ ਦੀ ਚਾਲ ਚੱਲ ਜਾ ਰਹੀ ਹੈ, ਕੱਲਾ ਸਵਾਲ ਅਸੀਂ ਪੁੱਛ ਰਹੇ ਹਾਂ ਜਿਹੜਾ ਤੁਹਾਡੀ ਸਮਝ ਵਿੱਚ ਆ ਜਾਵੇ। ਹਰਨੇਕ ਸਿੰਘ ਜੀ ਸਰ, ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਰ ਤੁਹਾਡੇ ਨਾਲੋਂ ਵੱਖ ਕਿਉਂ ਹੈ?
ਇਹਦਾ ਸਵਾਲ ਤਾਂ ਕੇਪੀ ਜੀ ਮਤਲਬ ਇਹ ਸਵਾਲ ਦਾ ਜਵਾਬ ਉਹੀ ਦੇ ਸਕਦੇ। ਚਲੋ ਤੁਹਾਡੇ ਕੋਲ ਜਵਾਬ ਨਹੀਂ ਹੈ ਜਾਂਦਾ। ਅਸ਼ੋਕ ਭਾਰਤੀ ਜੀ, ਹਰਨੇਕ ਸਿੰਘ ਹਰਨ ਇੱਕ ਸਵਾਲ ਖੜਾ ਕੀਤਾ ਸਰ, ਗੱਡੀਆਂ ਉਹ ਚਲਾਉਂਗੇ ਸਰ ਜਿਹੜੀਆਂ ਤੁਹਾਨੂੰ ਪਸੰਦ ਹੈ। ਨਹੀਂ ਨਹੀਂ, ਐਸਾ ਕੋਈ ਗੱਲ ਨਹੀਂ, ਕਿਉਂਕਿ ਗੱਡੀਆਂ ਪੂਰੇ ਦੇਸ਼ ਦੀ ਨਰਵ ਹੈਗੀ ਆ, ਗੱਡੀਆਂ ਜਿਹੜੀ ਜ਼ਰੂਰਤ ਹੈਗੀ ਸਾਰੀਆਂ ਚੱਲਣ। ਇਸ ਨਾਲ ਗਰੀਬ ਮਜ਼ਦੂਰ ਵੀ ਡਿਪੈਂਡ ਹੈ। ਮੇਰਾ ਸਵਾਲ ਲੈ ਲਓ ਸਰ, ਮੇਰਾ ਸਵਾਲ ਲੈ ਲਓ ਸਰ। ਸਰ ਲੁਧਿਆਣੇ 'ਚ ਰੇਲ ਲਾਈਨਾਂ ਖਾਲੀ ਹੈ, ਮੋਗੇ 'ਚ ਖਾਲੀ ਹੈ, ਫਰੀਦਕੋਟ 'ਚ ਖਾਲੀ ਹੈ, ਫਿਰੋਜ਼ਪੁਰ 'ਚ ਖਾਲੀ ਹੈ, ਬਠਿੰਡੇ 'ਚ ਖਾਲੀ ਹੈ, ਤਾਂ ਜਵਾਬ ਦੇ ਦਿਓ ਸਰ, ਖਾਲੀ ਹੈ? ਲੁਧਿਆਣਾ, ਮੋਗਾ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਮਤਲਬ ਨਹੀਂ ਹੈ ਕਿ ਗੱਡੀਆਂ ਸਾਰੀਆਂ ਚੱਲਣਗੀਆਂ ਕਿਸਾਨਾਂ ਦੇ ਅੰਦੋਲਨ ਨਾਲ ਦੀਆਂ, ਤਾਂ ਮਤਲਬ ਹੋਇਆ ਕਰਦਾ ਹੁੰਦਾ ਕਦੇ ਵੀ। ਸਰ ਮੈਂ ਪੰਜ ਜ਼ਿਲ੍ਹੇ ਪੁੱਛੇ ਸਰ, ਪੰਜ ਜ਼ਿਲ੍ਹਿਆਂ ਜਵਾਬ ਦੇ ਸਕਦੇ ਤੁਸੀਂ? ਤੁਸੀਂ ਜੰਡਿਆਲਾ ਗੁਰੂ ਤੇ ਪਹੁੰਚੇ ਹੁੰਦੇ ਸਰ, ਮੈਂ ਤੁਹਾਨੂੰ ਪੰਜ ਜ਼ਿਲ੍ਹੇ ਤੁਹਾਡੇ ਪੁੱਛ ਰਿਹਾ ਜਿੱਥੇ ਤੁਸੀਂ ਬੈਠੇ ਹੋ ਸਰ। ਲੁਧਿਆਣਾ, ਫਿਰੋਜ਼ਪੁਰ, ਬਠਿੰਡਾ, ਫਰੀਦਕੋਟ, ਮੋਗਾ ਖਾਲੀ ਹੈ ਟਰੈਕ ਕਿ ਨਹੀਂ ਸਰ? ਨਹੀਂ, ਟਰੈਕ ਖਾਲੀ ਹੈ, ਪਰ ਨਾਲ ਇਹ ਵੀ ਉਹਨਾਂ ਨੇ ਕੀਤੀ ਹੈ ਨਾ ਗੱਲ ਕਿ ਜਿਸ ਤਰ੍ਹਾਂ ਜੋ ਨੋਰਮਸ ਹੈਗੇ, ਨੋਰਮਸ ਦਾ ਉਹ ਟੈਸਟ ਕਰਾ ਕੇ ਗੱਡੀਆਂ ਸਾਰੀਆਂ ਚੱਲਣਗੀਆਂ, ਟਰੈਕ ਟੈਸਟ ਕਰਾ ਕੇ ਸਾਰੀਆਂ ਗੱਡੀਆਂ ਚੱਲਣਗੀਆਂ, ਕਿਉਂ ਨਹੀਂ ਚੱਲਣਗੀਆਂ? ਗੱਡੀਆਂ ਚੱਲਣੀਆਂ ਚਾਹੀਦੀਆਂ। ਠੀਕ ਠੀਕ ਹੈ ਸਰ, ਠੀਕ ਹੈ ਭਾਰਤੀ ਜੀ। ਹਰਜੀਤ ਸਿੰਘ ਗਿਗਰਾ, ਸਰ ਹੁਣ ਤੁਸੀਂ ਪ੍ਰੈਸ਼ਰ ਬਿਲਟਅਪ ਕਿਉਂ ਨਹੀਂ ਕਰਦੇ ਸਰ? ਆਹ ਯਾਤਰੀ ਗੱਡੀਆਂ ਕਿਉਂ ਨਹੀਂ ਚੱਲਦੀਆਂ ਸਰ? ਜਿਹੜਾ ਸਵਾਲ ਹਰਨੇਕ ਸਿੰਘ ਹਰਾਂ ਨੇ ਖੜਾ ਕੀਤਾ ਸਰ, ਮੈਂ ਗੱਡੀਆਂ ਨੂੰ ਦੁਬਾਰਾ ਗਿਣਾਉਣਾ ਸਰ, ਛਿੰਦਵਾੜਾ ਐਕਸਪ੍ਰੈਸ ਹੈ, ਜਨਤਾ ਹੈ, ਪੰਜਾਬ ਮੇਲ ਹੈ, ਸ਼ਤਾਬਦੀ ਹੈ। ਤੁਸੀਂ ਧਿਆਨ ਨਾਲ ਇੱਕ ਗੱਲ ਸੋਚੋ, ਆਰਡੀਨੈਂਸ ਤੁਸੀਂ ਭਾਰਤ ਦਾ ਆਜ਼ਾਦੀ ਤੋਂ ਬਾਅਦ ਦੇ ਹੁਣ ਤੱਕ ਦੇ ਸਾਰੇ ਆਰਡੀਨੈਂਸ ਕੱਢੋ। ਆਰਡੀਨੈਂਸ ਕਦੋਂ ਹੁੰਦਾ? ਆਰਡੀਨੈਂਸ ਉਦੋਂ ਜਾਰੀ ਕੀਤਾ ਜਾਂਦਾ ਹੈ ਜਦੋਂ ਤੁਹਾਨੂੰ ਪਤਾ ਹੋਵੇ ਕਿ ਤਖਤੇ 'ਚ ਹੱਥ ਆਇਆ ਤੁਹਾਡਾ, ਅਰਜੈਂਸੀ ਹੈ ਕੋਈ। ਇਹ ਜਿਹੜੇ ਆਰਡੀਨੈਂਸ ਇਸ਼ੂ ਕੀਤੇ ਸੀਗੇ ਜਿਨ੍ਹਾਂ ਨੂੰ ਬਾਅਦ ਦੇ ਵਿੱਚ ਕਾਨੂੰਨ ਬਣਾ ਦਿੱਤਾ ਗਿਆ, ਇਹ ਕਰੋਨਾ ਨੂੰ ਮੱਦੇਨਜ਼ਰ ਰੱਖ ਕੇ ਕਿ ਹੁਣ ਉਹ ਕੋਠੇ ਤੋਂ ਡਿੱਗੀ ਆ, ਕੰਨ ਵੀ ਬਿੰਨਦੇ ਹੁਣ ਇਹਦੇ, ਰੋਈ ਤਾਂ ਜਾਂਦੀ ਹੈ। ਉਦੋਂ ਸੀ ਗੱਲ ਵੀ ਹੁਣ ਬੜਾ ਸੌਖਾ ਹੈ, ਨਾ ਕੋਈ ਐਜੀਟੇਸ਼ਨ ਕਰੂਗਾ। ਕਰੋਨਾ ਪੰਜਾਬ 'ਚ ਫੈਲ ਗਿਆ, ਕਰੋਨਾ ਹਿਮਾਚਲ 'ਚ ਫੈਲ ਗਿਆ, ਕਰੋਨਾ ਦਿੱਲੀ ਫੈਲ ਗਿਆ, ਬਾਕੀ ਦਾ ਸਾਰੇ ਭਾਰਤ 'ਚ ਕਰੋਨਾ ਹੀ ਹੈ ਨਹੀਂ ਗਾ। ਇਹ ਕਰੋਨਾ ਜਿਹੜਾ ਹੈ ਇਹ ਐਡੀ ਵੱਡੀ ਸਾਜਿਸ਼, ਮੈਂ ਨਹੀਂ ਕਹਿੰਦਾ ਬਿਮਾਰੀ ਹੈ, ਇਹਨੂੰ ਹੈਂਡਲ ਕਰੋ ਯਾਰੋ। ਜੇ ਕਰੋਨਾ ਇਸ ਤਰ੍ਹਾਂ ਫੈਲ ਗਿਆ ਤਾਂ ਕੀ ਸਰਕਾਰ ਜ਼ਿੰਮੇਵਾਰ ਨਹੀਂ ਇਹਦੇ ਵਾਸਤੇ? ਤੁਸੀਂ ਦੱਸੋ, ਆਰਡੀਨੈਂਸ ਤਾਂ ਤੁਸੀਂ ਕਹਿੰਦੇ ਅਸੀਂ ਕਰਤੇ, ਤੇ ਤੁਸੀਂ ਤੁਸੀਂ ਕਰੋਨਾ ਫੈਲਣ ਵਾਲੇ ਤੁਸੀਂ ਜ਼ਿੰਮੇਵਾਰ ਨਹੀਂ? ਲੋਕੀ ਮਰੀ ਜਾਂਦੇ, ਤੁਹਾਨੂੰ ਕੀ ਵੱਡੀਆਂ ਵੱਡੀਆਂ ਕਾਰਾਂ 'ਚ ਧੁੰਨ ਫਿਰਨ ਵਾਸਤੇ ਚੁਣਿਆ? ਤੁਹਾਨੂੰ ਜਹਾਜ਼ਾਂ ਚੁਣਿਆ 500-500 ਕਰੋੜ ਦੇ ਚੁੱਟਣ ਵਾਸਤੇ? ਤੁਹਾਨੂੰ ਚੁਣਿਆ ਗਿਆ ਕਿ ਲੋਕਾਂ ਦੀਆਂ ਸਿਹਤ ਸਹੂਲਤਾਂ ਦਾ ਖਿਆਲ ਰੱਖੋ? ਤੁਹਾਨੂੰ ਚੁਣਿਆ ਗਿਆ ਕਿ ਬਿਮਾਰੀ ਨੂੰ ਫੈਲਣ ਤੋਂ ਰੋਕੋ? ਤੁਸੀਂ ਸਮਾਂ ਫਾਇਦਾ ਉਠਾ ਕੇ ਬਿਮਾਰੀ ਦਾ ਕਾਨੂੰਨ ਬਣਾਈ ਜਾਂਦੇ ਹੋ, ਤੀਜੇ ਦਿਨ ਆਰਡੀਨੈਂਸ ਜਾਰੀ ਕਰ ਦਿੰਦੇ ਹੋ। ਸੁੱਤੇ ਪਏ ਸੀ 6 ਸਾਲ ਸਰ ਸੀਐਮ ਸਾਹਿਬ ਨੂੰ ਪਤਾ ਲੱਗ, ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਐਨਆਰਸੀ ਬਾਰੇ ਐਜੀਟੇਸ਼ਨ ਕਿੱਡੀ ਹੋਈ ਸੀ, ਕੋਈ ਹੋਇਆ ਟਸ ਤੋਂ ਮਸ ਹੋਇਆ? ਠੀਕ ਠੀਕ, ਜੀਐਸਟੀ ਬਾਰੇ ਕੋਈ ਟਸ ਤੋਂ ਮਸ ਹੋਇਆ? ਨਾਲੇ ਆਪ ਦਾ ਕਾਨੂੰਨ ਬਣਾ ਕੇ ਆਪ ਹੀ ਉਲੰਘਣਾ ਕਰੀ ਜਾਂਦੇ ਆ ਕੇਂਗਰਾ ਸਾਹਿਬ। ਉਹ ਭਾਈ ਸਖਤੇ ਦਾ 70-20-100 ਹੁੰਦਾ ਹੈਗਾ ਸਰ, ਸਰ ਸਖਤੇ ਐਸ ਵੇਲੇ। ਠੀਕ ਹੈ ਠੀਕ ਹੈ ਕੇਂਗਰਾ ਸਾਹਿਬ, ਕੇਂਗਰਾ ਸਾਹਿਬ ਸੀਐਮ ਸਾਹਿਬ ਨੂੰ ਸਰ ਟਾਈਮ ਮਿਲ ਗਿਆ ਪੀਐਮ ਸਾਹਿਬ ਤੋਂ ਤੇ ਗ੍ਰਹਿ ਮੰਤਰੀ ਤੋਂ? ਕਰੋਨਾ 'ਚ ਵਿਹਲੇ ਹੋਣੇ ਆ ਦੋਵੇਂ ਜਣੇ, ਦੇ ਦੇਣ ਟਾਈਮ, ਐਡੀ ਕਿੱਡੀ ਗੱਲ ਹੈ। ਰਸਮਜੀਤ ਸਿੰਘ, ਠੀਕ ਹੈ ਰਸਮਜੀਤ ਸਿੰਘ। ਸਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਾ ਸਵਾਲ ਸਰ ਹਰਨੇਕ ਸਿੰਘ ਕੋਲੇ ਜਵਾਬ ਹੈ ਨਹੀਂ, ਤੁਹਾਡੇ ਕੋਲ ਹੈਗਾ? ਦੇਖੋ ਅਸੀਂ ਤੇ ਮੈਂ ਤੇ ਬਹੁਤ ਵਾਰੀ ਕਹਿ ਚੁੱਕਾ ਆ, ਇਹ 'ਚ ਨਾ ਛੋਟੀਆਂ ਛੋਟੇ ਦੋ ਉੜਿੱਕੇ ਆ ਸਾਰੀ ਟੋਟਲ ਯੂਨਿਟੀ 'ਚ, ਜਿਹੜੇ 29-30 ਜਥੇਬੰਦੀਆਂ ਉਹ ਤੇ ਇਕੱਠੀਆਂ ਹੈ ਹੀ ਆ, ਜਿਹਦੇ ਵਿੱਚ ਹਰਨੇਕ ਉਹਨਾਂ ਦੀ ਵੀ ਜਾਂ ਹੋਰਨਾਂ ਦੀ ਸਾਰਿਆਂ ਦੀ ਹੈਗੀ। ਜਿਹੜੇ ਅਗਰਾਹਾਂ ਵਾਲੇ ਆ ਉਹ ਵਿੱਚ ਤੇ ਸ਼ਾਮਿਲ ਹੁੰਦੇ, ਕਹਿੰਦੇ ਅਸੀਂ ਤੁਹਾਡੇ ਫੈਸਲਿਆਂ ਦੇ ਨਾਲ ਆ, ਅਸੀਂ ਤੁਹਾਡੇ ਫੈਸਲੇ ਸਿਰ ਮੱਥੇ, ਪਰ ਲਾਗੂ ਅਸੀਂ ਆਪਣੇ ਤੌਰ 'ਤੇ ਕਰਾਂਗੇ, ਅਸੀਂ ਤੁਹਾਨੂੰ ਵਿੱਚ ਸ਼ਾਮਿਲ ਹੋ ਕੇ ਲਾਗੂ ਨਹੀਂ ਕਰਾਂਗੇ। ਸਾਡੇ ਕੁਝ ਇੰਡੀਪੈਂਡੈਂਟ ਫੈਸਲੇ ਵੀ ਆ ਇਨ ਐਡੀਸ਼ਨ ਟੂ, ਜਿਹੜੇ ਕਿ ਜਿਹੜੀਆਂ ਕਲੈਕਟਿਵ ਕਰਦਾ ਹੈਗਾ ਫੈਸਲੇ। ਇਸੇ ਤਰੀਕੇ ਨਾਲ ਮੈਨੂੰ ਉਹਨਾਂ ਦਾ ਵੀ ਸਮਝ ਨਹੀਂ ਆਉਂਦੀ, ਮੈਂ ਪੁੱਛਿਆ ਵੀ ਆ ਕੁਛ ਲੀਡਰਾਂ ਨੂੰ ਫੋਨ ਕਰਕੇ ਵੀ ਇਹ ਕੀ ਗੱਲ ਆ, ਇਹ ਅਲੱਗ ਕਿਉਂ ਰਹਿੰਦੇ ਆ? ਤੁਹਾਨੂੰ ਯਾਦ ਹੈ ਕਿ 25 ਤਰੀਕ ਨੂੰ ਪੰਜਾਬ ਬੰਦ ਸੀਗਾ, ਪਿਛਲੀ 25 ਨੂੰ, ਤਾਂ ਉਦੋਂ ਉਹਨਾਂ ਨੇ ਰੇਲਵੇ ਵੀ ਉਦਣ ਬੰਦ ਸੀ ਜਾਂ ਕਿੱਦਾਂ ਸੀਗਾ, ਤੇ ਇਹਨਾਂ ਨੇ 24 ਤੋਂ ਕਰਤਾ, ਜਾਂ ਰੇਲਵੇ ਵੀ ਜਿੱਦਣ ਬੰਦ ਕਰਨੀ ਸੀ 25 ਦਾ ਇਹਨਾਂ ਨੇ 24 ਤੋਂ ਕਰਤਾ, 26 ਦਾ ਕਰਤਾ, ਜਾਣੀ ਉਹਨਾਂ ਦੀ ਹੁਣ ਉਹਨਾਂ ਨੇ 10 ਤਰੀਕ 10 ਦਸੰਬਰ ਤੱਕ ਰੇਲ ਕਹਿੰਦੇ ਅਸੀਂ ਨਹੀਂ ਆਉਣ ਦੇਣੀ। ਇਸ ਤਰੀਕੇ ਨਾਲ ਇਹ ਇੱਕ ਬਿਲਕੁਲ ਅਲੱਗ ਹੈਗਾ, ਕਿਸਾਨਾਂ ਨੂੰ ਵੀਰਾਂ ਨੂੰ ਥੋੜ੍ਹਾ ਜਿਹਾ ਅਪਰੋਚ ਕਰਕੇ ਕੋਈ ਨਾ ਕੋਈ ਤਰੀਕਾ ਕੱਢਣਾ ਚਾਹੀਦਾ। ਪਰ ਨਾਲ ਮੈਂ ਇਹ ਵੀ ਗੱਲ ਸਮਝਦਾ ਹਾਂ ਕਿ ਜਿਵੇਂ ਹਰਨੇਕ ਸਿੰਘ ਹੁਣੀ ਵੀ ਕਹਿ ਰਹੇ ਆ ਕਿ ਕੇਪੀ ਸਿੰਘ, ਲੋਕ ਸਾਰੀਆਂ ਚੀਜ਼ਾਂ ਨੂੰ ਦੇਖ ਰਹੇ ਆ, ਕੌਣ ਕੀ ਕਰ ਰਿਹਾ, ਕਿਸਾਨ ਵੀ ਦੇਖ ਰਿਹਾ, ਕਿਸਾਨਾਂ ਦੇ ਲੀਡਰ ਵੀ ਦੇਖ ਰਹੇ ਆ। ਇਸ ਲਈ ਇੰਜ ਮਤ ਕੋਈ ਸਮਝੇ ਕਿ ਉਹ ਆਪਣੇ ਆਪ ਨੂੰ ਕੋਈ ਅਲੱਗ ਰੱਖ ਕੇ ਜ਼ਿਆਦਾ ਕੋਈ ਨੰਬਰ ਬਣਾ ਲੂ, ਜ਼ਿਆਦਾ ਜੁਝਾਰੂ। ਹੁਣ ਇੱਕ ਪਾਸੇ ਦੇ ਚੀਫ ਮਿਨਿਸਟਰ ਸਾਹਿਬ ਨੇ ਜਾਂ ਜਿਹੜੇ ਤਿੰਨ ਮਿਨਿਸਟਰ ਹੈਗੇ
ਉਹਨਾਂ ਨਾਲ ਉਹ ਅਗਰਾਹਾਂ ਨਾਲ ਅਲੱਗ ਮੀਟਿੰਗਾਂ ਕਰਦੇ ਆ 30 ਦੇ ਗਰੁੱਪ ਨਾਲ ਅਲੱਗ ਕਰਦੇ ਹੈਗੇ ਆ ਉਹਨਾਂ ਨਾਲ ਅਲੱਗ ਕਰਦੇ ਉਹਨਾਂ ਨੂੰ ਅਲੱਗ ਇੱਥੇ ਚੰਡੀਗੜ੍ਹ 'ਚ ਬੁਲਾਇਆ ਉਹਨਾਂ ਦੀ AG ਨਾਲ ਵੀ ਅਲੱਗ ਮੀਟਿੰਗ ਹੋਈ ਹੈ ਇਹ ਕੋਈ ਬਹੁਤਾ ਚੰਗਾ ਨਾ ਅਸੀਂ ਪੰਜਾਬ ਗਵਰਨਮੈਂਟ ਨੂੰ ਚੰਗਾ ਮੈਸੇਜ ਦੇ ਰਹੇ ਹਾਂ ਨਾ ਦਿੱਲੀ ਦੀ ਗਵਰਨਮੈਂਟ ਨੂੰ ਦੇ ਰਹੇ ਹਾਂ ਇਹਦੇ ਵਿੱਚ ਕੋਈ ਨਾ ਕੋਈ ਵਰਕਆਊਟ ਕਰਨਾ ਚਾਹੀਦਾ ਹੈ ਕਿਸਾਨਾਂ ਨੂੰ ਠੀਕ ਹੈ ਹਾਂਜੀ ਭਾਰਤੀ ਸਰ ਹੁਣ ਤੁਸੀਂ ਕਮੈਂਟ ਕਰ ਸਕਦੇ ਹੋ ਜੰਡਿਆਲਾ ਗੁਰੂ ਚੱਲ ਜਾਓ ਸਰ ਹੁਣ ਤੁਹਾਡੇ ਕੋਲ ਮੌਕਾ ਹੈਗਾ ਬੋਲੋ ਸਰ ਨਹੀਂ ਜਿਸ ਤਰ੍ਹਾਂ ਪ੍ਰੋਫੈਸਰ ਮਨਜੀਤ ਸਿੰਘ ਨੇ ਗੱਲ ਕੀਤੀ ਹੈ ਬਿਲਕੁਲ ਠੀਕ ਗੱਲ ਕੀਤੀ ਹੈ ਕਿ ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਹੈਗੀਆਂ ਇਹਨਾਂ ਨੂੰ ਇਕੱਠੇ ਹੋ ਕੇ ਆਪਦਾ ਪੂਰੀ ਤਰ੍ਹਾਂ ਵਰਕਆਊਟ ਕਰਕੇ ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ ਔਰ ਗੱਲ ਕਰਕੇ ਐਸਾ ਹੱਲ ਕੱਢਣਾ ਚਾਹੀਦਾ ਹੈ ਜਿਸ ਤੱਕ ਕਿੰਗਰਾਈ ਨੇ ਕਰੋਨਾ ਦੀ ਗੱਲ ਕੀਤੀ ਕਿੰਗਰਾਈ ਪੰਜਾਬ 'ਚ ਵੀ ਬੜਾ ਕਰੋਨਾ ਹੈਗਾ ਹੈਲਥ ਡਿਪਾਰਟਮੈਂਟ ਪੰਜਾਬ 'ਚ ਤੁਹਾਡੇ ਕੋਲ ਹੀ ਹੈਗਾ ਕਿਸੇ ਕੋਲ ਹੋਰ ਨਹੀਂ ਹੈਗਾ ਇਹ ਇੱਕ ਬਿਮਾਰੀ ਹੈਗੀ ਹੈ ਇਹ ਤਾਂ ਤੁਹਾਡੇ ਵਾਸਤੇ ਨਾ ਸਾਡੇ ਵਾਸਤੇ ਕਿਸੇ ਵੀ ਪਾਰਟੀ ਦੇ ਦੇਖੋ ਡਿਜ਼ਾਸਟਰ ਭਾਰਤੀ ਸਾਹਿਬ ਡਿਜ਼ਾਸਟਰ ਡਿਕਲੇਅਰ ਹੋ ਚੁੱਕਿਆ ਹੈ ਡਿਜ਼ਾਸਟਰ ਦੇ ਵਿੱਚ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਨਹੀਂ ਨਹੀਂ ਡਿਜ਼ਾਸਟਰ ਡਿਕਲੇਅਰ ਹੋਇਆ ਨੈਸ਼ਨਲ ਡਿਜ਼ਾਸਟਰ ਨਹੀਂ ਨਹੀਂ ਹੋਏ ਆ ਬਟ ਇੱਥੋਂ ਦੀ ਸਾਡੀ ਇਨਫਰਾਸਟ੍ਰਕਚਰ ਸਾਡਾ ਇੱਥੇ ਕਰਨਾ ਹੁੰਦਾ ਇਹ ਗੱਲ ਨਹੀਂ ਬਿਲਕੁਲ ਨਹੀਂ ਕਾਨੂੰਨ ਸਾਰਾ ਕੇਂਦਰ ਦਾ ਲੱਗਦਾ ਉਦੋਂ ਨਹੀਂ ਕਾਨੂੰਨ ਕੇਂਦਰ ਦਾ ਲੱਗਦਾ ਪਰ ਇਨਫਰਾਸਟ੍ਰਕਚਰ ਸਟੇਟ ਦਾ ਹੁੰਦਾ ਇਹ ਗੱਲ ਕੋਈ ਨਵੀਂ ਗੱਲ ਨਹੀਂ ਹੈਗੀ ਤਾਂ ਕਰਕੇ ਇੱਕ ਰੱਬੀ ਬਿਮਾਰੀ ਹੈਗੀ ਹੈ ਇਸ ਦੇ ਵਿੱਚ ਸਾਰੇ ਸਾਨੂੰ ਸਾਰਿਆਂ ਨੂੰ ਬਚ ਕੇ ਰਹਿਣਾ ਚਾਹੀਦਾ ਕੈਪਟਨ ਸਾਹਿਬ ਰੋਜ਼ ਹੀ ਅਪੀਲ ਕਰਦੇ ਆ ਉਸ ਗੱਲ ਭਾਰਤੀ ਸਾਹਿਬ ਤੁਸੀਂ ਆਰਡੀਨੈਂਸ ਨਾ ਲਿਓਗੇ ਭਾਰਤੀ ਸਾਹਿਬ ਅਮੈਂਡ ਕਰਦੇ ਨਹੀਂ ਤੁਸੀਂ ਆਪਾਂ ਉਸ ਗੱਲ ਤੇ ਮੈਂ ਆਜੂਗਾ ਕੋਈ ਗੱਲ ਨਹੀਂ ਆਪਾਂ ਇਸ ਗੱਲ ਤੇ ਜਦੋਂ ਮਰਜ਼ੀ ਡਿਬੇਟ ਕਰ ਠੀਕ ਹੈ ਭਾਰਤੀ ਸਾਹਿਬ ਅਸੀਂ ਚਾਹੁੰਦੇ ਕਿ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਇੱਕ ਸਟੈਂਡ ਲੈਣ ਅਸੀਂ ਵੀ ਆਪਾਂ ਸਾਰਿਆਂ ਨੂੰ ਜੇ ਪੰਜਾਬ ਦੀ ਆਰਥਿਕਤਾ ਦਾ ਨੁਕਸਾਨ ਹੁੰਦਾ ਤਾਂ ਸਾਰਿਆਂ ਦਾ ਨੁਕਸਾਨ ਹੁੰਦਾ ਚਲੋ ਠੀਕ ਹੈ ਦੇਸ਼ ਦਾ ਵੀ ਨੁਕਸਾਨ ਹੁੰਦਾ ਸਾਡਾ ਲੋਕਾਂ ਦਾ ਨੁਕਸਾਨ ਜ਼ਿਆਦਾ ਹੁੰਦਾ ਕੋਈ ਸਟੈਂਡ ਕੋਈ ਅਲੱਗ ਅਲੱਗ ਨਹੀਂ ਹੈ ਕੰਮ ਕਰਨ ਦੇ ਤਰੀਕੇ ਆਪਣੇ ਆਪਣੇ ਸਪੀਡ ਨਾਲ ਆਪਣੇ ਆਪਣੇ ਢੰਗ ਨਾਲ ਕਰ ਰਹੇ ਚਲੋ ਹਰਨੇਕ ਸਿੰਘ ਜੀ ਲਾਸਟ ਕਮੈਂਟ ਤੁਹਾਡਾ ਚਾਹੀਦਾ ਹਰਨੇਕ ਸਿੰਘ ਜੀ ਸਰ ਇਹ ਜਿਹੜੀ ਸਿਆਸੀ ਪਾਰਟੀਆਂ ਇਹ ਚਾਹੁੰਦੀਆਂ ਕਿ ਪੰਜਾਬ ਹਰਿਆਣਾ ਨੂੰ ਬਾਕੀ ਦੇਸ਼ ਨਾਲੋਂ ਨਖੇੜ ਕੇ ਦੇਖਿਆ ਜਾਵੇ ਤੇ ਤੁਹਾਡਾ ਅੰਦੋਲਨ ਆਪਣੇ ਆਪ ਕਮਜ਼ੋਰ ਹੋ ਜਾਊਗਾ ਹਰੇਕ ਸਿੰਘ ਜੀ ਤੁਹਾਨੂੰ ਵੀ ਇਹੀ ਸਮਝ ਆ ਰਹੀ ਹੈ ਦੇਖੋ ਜੀ ਪਹਿਲੀ ਗੱਲ ਤਾਂ ਇਹ ਆ ਕਿ ਭਾਰਤੀ ਜੀ ਨੇ ਜਿਹੜੀ ਇਹ ਗੱਲ ਕੀਤੀ ਹੈ ਨਾ ਕਿ 14 ਅਗਸਤ 2017 ਨੂੰ ਜਿਹੜੇ ਇਹ ਕਾਨੂੰਨ ਮਤਲਬ ਇਹੀ APMC ਮੰਡੀ ਨੂੰ ਖਤਮ ਕਰਨ ਵਾਲਾ ਜਦੋਂ ਕਾਂਗਰਸ ਲੈ ਕੇ ਆਉਂਦੀ ਹੈ ਤਾਂ ਉਦੋਂ ਕਿਉਂ ਨਹੀਂ ਬੋਲੇ ਮੇਰਾ ਖਿਆਲ ਇਹ ਜਾਂ ਤਾਂ ਖਬਰਾਂ ਖੁਬਰਾਂ ਨਹੀਂ ਸੁਣਦੇ ਜਾਂ ਕੀ ਗੱਲ ਇਹਨਾਂ ਨੂੰ ਸਾਡੇ ਪੰਜਾਬ ਨਹੀਂ ਸੁਣਦੇ ਸਰ ਅਸੀਂ ਜਦੋਂ ਇਹ ਗੱਲ ਬਾਹਰ ਨਿਕਲ ਕੇ ਆਈ APMC ਮੰਡੀ ਦੇ ਜਿਹੜੇ ਇਹ ਜੋ ਵੀ ਕਾਨੂੰਨ ਜਿੰਨੇ ਸੀ ਅਸੀਂ ਉਸੇ ਦਿਨ ਕੈਪਟਨ ਸਾਹਿਬ ਨੂੰ ਬਾਹੋਂ ਫੜ ਲਿਆ ਔਰ ਜਿੰਨੇ ਦਿਨ ਉਹ ਇਹਦੇ ਤੋਂ ਵਾਪਸ ਨਹੀਂ ਮੁੜੇ ਉਨੇ ਦਿਨ ਫੜ ਕੇ ਖਿਲਾਰ ਛੱਡਿਆ ਜਿੱਦਣ ਵਾਪਸ ਮੁੜੇ ਨੇ ਉਦਣ ਹੀ ਛੱਡਿਆ ਉਹਨਾਂ ਨੂੰ ਕੈਪਟਨ ਸਾਹਿਬ ਨੂੰ ਇਹ ਮਨਾ ਕੇ ਗੱਲ ਕਿ ਮੈਂ ਇਹਨਾਂ ਤੋਂ ਵਾਪਸ ਮੁੜਾਂਗਾ ਵਾਪਸ ਹੋਏ ਨੇ ਤਾਂ ਛੱਡਿਆ ਸੋ ਇਹ ਖਬਰਾਂ ਨਹੀਂ ਸੁਣਦੇ ਦੂਜੀ ਗੱਲ ਇਹ ਆ ਕਿ ਮੈਂ ਕਹਿੰਦਾ ਪੰਜਾਬ ਤੇ ਹਰਿਆਣਾ ਨਹੀਂ ਇਹ ਚਾਹੁੰਦੇ ਨੇ ਕਿ ਇਕੱਲੇ ਪੰਜਾਬ ਨੂੰ ਨਖੇੜ ਕੇ ਰੱਖਿਆ ਜਾਵੇ ਇਕੱਲੇ ਪੰਜਾਬ ਨੂੰ ਕਿਉਂਕਿ ਪੰਜਾਬ ਦੀਆਂ ਹਾਲਤਾਂ ਵਿਸ਼ੇਸ਼ ਨੇ ਉੱਥੋਂ ਦੀ ਖੇਤੀ ਹੈ ਜਿਹੜਾ ਉਹਦਾ ਢੰਗ ਵਿਸ਼ੇਸ਼ ਹੈ ਉੱਥੋਂ ਦੀ ਪੈਦਾਵਾਰ ਦਾ ਸਾਰੀਆਂ ਹਾਲਤਾਂ ਨੇ ਸੋ ਇਹ ਇਹਨਾਂ ਦੀ ਪਹਿਲੇ ਦਿਨ ਤੋਂ ਹੀ ਕੋਸ਼ਿਸ਼ ਹੈ ਕਿ ਪੰਜਾਬ ਨੂੰ ਇਹ ਸੰਘਰਸ਼ ਦੇ ਵਿੱਚ ਇਕੱਲਾ ਮਹਿਸੂਸ ਕਰਾਇਆ ਜਾਵੇ ਔਰ ਦੂਜੇ ਮੁਲਕ ਪੂਰੇ ਨੂੰ ਇੱਕ ਸਾਈਡ ਤੇ ਖੜਾ ਕਰਕੇ ਪੰਜਾਬ ਨੂੰ ਇੱਕ ਸਾਈਡ ਤੇ ਖੜਾ ਕਰਤਾ ਜਾਏ ਇੱਕ ਕੋਸ਼ਿਸ਼ ਹੈ ਜਲਦੀ ਵੀ ਇਹ ਠੀਕ ਹੈ ਇਹ ਸੰਘਰਸ਼ ਨੂੰ ਇਕੱਲੇ ਪੰਜਾਬ ਦਾ ਐਲਾਨਿਆ ਜਾਵੇ ਠੀਕ ਹੈ ਭਾਰਤੀ ਜੀ ਸਰ ਲਾਸਟ ਮਿੰਟ ਭਾਰਤੀ ਜੀ ਲਾਸਟ ਮਿੰਟ ਠੀਕ ਹੈ ਭਾਰਤੀ ਲਾਸਟ ਮਿੰਟ ਸਰ ਸਰ ਪੰਜਾਬ ਨੂੰ ਆਈਸੋਲੇਟ ਕਰਨਾ ਚਾਹੁੰਦੇ ਹੋ ਤੁਸੀਂ ਭਾਰਤੀ ਜੀ ਮੈਂ ਕੇਪੀ ਜੀ ਮੈਂ ਦੱਸਦਾ ਇਹਨਾਂ ਨੇ ਸਰਦਾਰ ਹਰਨੇਕ ਸਿੰਘ ਨੇ ਇਹ ਗੱਲ ਕਹੀ ਹੈ ਵੀ 2017 ਦੇ ਵਿੱਚ ਕੀਤਾ ਔਰ ਕੈਪਟਨ ਭਾਰਤੀ ਸਰ ਫਿਰ ਉੱਥੇ ਆ ਗਏ ਸਰ ਤੁਸੀਂ ਮੈਂ ਤੁਹਾਨੂੰ ਸਵਾਲ ਹੋਰ ਕਰ ਰਿਹਾ ਸਰ ਭਾਰਤੀ ਜੀ ਭਾਰਤੀ ਜੀ ਨਹੀਂ ਸਰ ਨਹੀਂ ਸਰ ਇਦਾਂ ਨਹੀਂ ਸੋ ਤੁਹਾਡੇ ਨਾਲ ਥੋੜੀ ਜਿਹੀ ਡਿਬੇਟ ਚੱਲੂਗੀ ਸਰ ਭਾਰਤੀ ਜੀ ਮੈਂ ਤੁਹਾਨੂੰ ਸਵਾਲ ਕਰ ਰਿਹਾ ਸਰ ਪੰਜਾਬ ਨੂੰ ਨਖੇੜ ਕੇ ਦੇਖਣਾ ਚਾਹੁੰਦੇ ਤੁਸੀਂ ਤੇ ਪੰਜਾਬ ਦੀ ਡਿਮਾਂਡ ਵੱਖਰੀਆਂ ਸਰ ਖੇੜ ਕੇ ਨਹੀਂ ਚੱਲਣਾ ਚਾਹੁੰਦੇ ਪੂਰੇ ਦੇਸ਼ ਦੇ ਕਿਸਾਨ ਇੱਕੋ ਜਿਹੇ ਕਿਸਾਨ ਹੈਗੇ ਔਰ ਜੇ ਪੰਜਾਬ ਦੇ ਕਿਸਾਨ ਨੂੰ ਫਾਇਦਾ ਹੁੰਦਾ ਤਾਂ ਯੂਪੀ ਦੇ ਕਿਸਾਨ ਨੂੰ ਵੀ ਹੋਣਾ ਚਾਹੀਦਾ ਔਰ ਬਿਹਾਰ ਦੇ ਕਿਸਾਨ ਨੂੰ ਵੀ ਹੋਣਾ ਚਾਹੀਦਾ ਔਰ ਸਾਰੇ ਦੇਸ਼ ਦੇ ਕਿਸਾਨ ਇੱਕੋ ਜਿਹੇ ਔਰ ਪੂਰੇ ਦੇਸ਼ ਦੀ ਸਭ ਦਾ ਸਾਥ ਸਭ ਦਾ ਵਿਕਾਸ ਸਭ ਦਾ ਵਿਕਾਸ ਹੋਣਾ ਚਾਹੀਦਾ ਅਸੀਂ ਸਾਰੇ ਕਿਸਾਨ ਨੂੰ ਇਕੱਠਾ ਲੈ ਚੱਲਦੇ ਜੇ ਬਿਹਾਰ ਦਾ ਨੁਕਸਾਨ ਹੁੰਦਾ ਤੇ ਪੰਜਾਬ ਦਾ ਵੀ ਹੋਣਾ ਸਾਰੇ ਪੂਰੇ ਦੇਸ਼ ਦੇ ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ ਅਸੀਂ ਕਹਿੰਦੇ ਕਿਸਾਨ ਦੀ ਆਮਦਨ ਦੁੱਗਣੀ ਹੋਣੀ ਚਾਹੀਦੀ ਹੈ ਤਾਂ ਹੀ ਬਾਕੀ ਵਪਾਰ ਵੀ ਚੱਲੂਗਾ ਸਾਡਾ ਕ੍ਰਿਸ਼ੀ ਪ੍ਰਧਾਨ ਚਲੋ ਇਹ ਆਮਦਨ ਦੁੱਗਣੀ ਵਾਲੀ ਗੱਲ ਫਿਰ ਸਰ ਤੁਸੀਂ ਖੇਤੀ ਕਰਨ ਦੇ ਪੱਖ ਵਿੱਚ ਕਹਿੰਦੇ ਸਾਰੇ ਕਿਸਾਨਾਂ ਨੂੰ ਫਾਇਦਾ ਹੋਣਾ ਚਾਹੀਦਾ ਪੂਰੇ ਦੇਸ਼ ਦਾ ਵਿਕਾਸ ਹੀ ਤਾਂ ਹੋਊਗਾ ਕਿ ਕਿਸਾਨਾਂ ਦੀ ਆਮਦਨ ਡਬਲ ਹੋਣੀ ਚਾਹੀਦੀ ਚਲੋ ਦਰਸ਼ਕ ਫੈਸਲਾ ਕਰ ਲਓਗੇ ਸਰ ਆਪੇ ਬਹੁਤ ਧੰਨਵਾਦ ਭਾਰਤੀ ਤੁਹਾਡਾ ਹਰਦੀਪ ਸਿੰਘ ਇੰਗਰਾ ਤੁਹਾਡਾ ਬਹੁਤ ਧੰਨਵਾਦ ਪ੍ਰਸਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਹਰਨੇਕ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ ਸਾਰੇ ਮਹਿਮਾਨਾਂ ਨੇ ਆਪੋ ਆਪਣੇ ਵਿਚਾਰ ਰੱਖੇ ਆ
असी कोशिश करते हैं कि टू द पॉइंट जवाब लिया जाए, जो सवाल किया जाता जवाब लिया जाए, जो जवाब नहीं मिलता तुम सियाने हो, तुम आप समझदार हो, तुम समझ सकते हो कि सवाल बाकी रह जाते हैं। असं हर सवाल करने की कोशिश करते हैं, सवाल तो समय ना तुम हैं, ये सियासतदान कहना खिचाते हैं। बहुत धन्यवाद।